एसपी सिंह हुरी साडे कोल आ चुके ने, किंगरा साहब, गुरविंदर, शब्दीश, सत श्री अकाल दोस्तों, तुहानू सारयां नू जी आया। और अज असी पंजाब संगीत नाट्य अकैडमी वाली इस जिहड़ा क्रिएटिव एक्सप्रेशन जिहड़ा सी इहदी लड़ी दे विच असी अज अनीता शब्दीश नाल गल्लां कर रहे हां। और एक बड़ा ही मैं उन्होंने सारे दोस्तों का पहले धन्यवाद करना चाहना जिन्होंने सानू बहुत व्हाट्सएप ते या फेसबुक ते सानू बहुत रिस्पोंस दिता है कि यह तुसी एक चंगा काम कर रहे हो, कि इन्हां दिनां विच जिन्हां बारे असी जानते नहीं सीगे या जिन्हां दे काम बारे या उन्हां होर डिटेल च नहीं सी जानते उन्हां बारे तुसी गल्लां करदे पए हो, तां इह चीज सानू काफी ताकत दे रही है। और मैनू चंगा, खुद नू भी चंगा लग रहा है कि मैं गल्लां कर रहा सारे दे नाल, और सारिया की जिहड़ी एक काम करन दा स्टाइल है थिएटर दे विच, संगीत दे विच, नृत्य दे विच, ओह जिहड़ा असीं दूजिआं नाल सांझा करदे पए हां। सो अज साडे नाल अनीता शब्दीश है। अनीता शब्दीश नूं क्योंकि मैं शुरू तो ही जानदा वां, जदों तो उसने थिएटर की दुनिया दे विच काम करना शुरू किया। अनीता मेरे बहुत सारे नाटकां दे हिस्सा रही, मेरी बीबी गुलाब कौर है, गदरी गुलाब कौर है, और एक टर्निंग पॉइंट भी सी अनीता दी लाइफ दा जिहड़ा ओह समिआं दे विच, ते ओह आपां गल्लां करदे होए चलो उदों भी गल्लां करांगे। पर अज अनीता मैं सिर्फ तुहाडी उस लाइफ दे बारे च कि तुसी किवें आए, किवें कीता, इन्ना ए साडा हिस्सा रहेगा, पर मैं क्योंकि बतौर अभिनेत्री तुसी जिन्ना काम कीता है और तुसी बहुत सारे वख-वख निर्देशकां नाल काम कीता, फिल्मां च काम कीता, टीवी च काम कीता और बहुत सारा थिएटर दे विच काम कीता, और तुसी बतौर अदाकार, बतौर निर्देशक तुसी बहुत सारा जिहड़ा कि एक विमेन डायरेक्टर दे तौर ते तुसी एक टीम लैके तुरदे हो पूरे पंजाब च, पंजाब तो बाहर भी, विदेशां विच मेरे ख्याल सब तो वध अनीता ने ही शो कीते है। मैं तो जदों भी लभा अनीता कीते है कहिंदे इंग्लैंड विच है, अनीता कीते है अमेरिका गई है, अनीता कनेडा दे विच है, और फिर थोड़ा जिहा टाइम ओह आउंदी है इत्थे फिर चले जांदी है नाटक कर। सो ये बहुत खूबसूरत जर्नी है अनीता तेरे काम दी। सो ये तेरा काम जिहड़ा अपने आप दे विच एक वक्री तरह का इतिहास है। मैं तेरे अदाकारी दे प्रोसेस नूं मैं शेयर करना चाहुंदा कि तू बहुत बेहतरीन अभिनेत्री है, पंजाबी रंगमंच दीआं जिहड़ियां साडीआं उंगलां ते गिणीआं जाण वालीआं अभिनेत्रियां ने, सो यू आर वन ऑफ देम। मैं चाहुंदा कि तू जदों बतौर अभिनेत्री अपनी तैयारी करदी है किसी भी करैक्टर वास्ते, तो उस वेले जिहड़ियां चीजां दा की प्रोसेस अपनाउणी है उहदे लई, मैं चाहुंदा कि क्योंकि तू खुद इक हुण एक्टिंग स्कूल भी चला रही है, है ना, ते मैं चाहुंदा कि तुहाडा अपना सुचेतक रंगमंच है, है ना, तुसी डॉक्यूमेंट्री गुरशन भाजी बारे बनाई है, डायरेक्ट कीती है, सो इदां दे तुहाडे कई प्रोसेस ने, कई पड़ा ने जिहड़े तुसी तय कीते ने, और बड़ा एक्सपीरियंस है तुहाडा लार्ज। तो मैं सब तो पहले मैं अदाकारी तों ही गल शुरू करनी चाहवांगा कि तुहाडे ओह अदाकारी दे जिहड़े पड़ा ने ਉਹਨਾਂ ਨੂੰ ਤੁਸੀਂ ਕਿੱਦਾਂ ਤੈਅ ਕਰਦੇ ਹੋ, ਕਿੱਦਾਂ ਤੁਸੀਂ ਉਹਨਾਂ ਚੀਜ਼ਾਂ ਦੀ ਤਿਆਰੀ ਕਰਦੇ ਹੋ? ਪਹਿਲਾਂ ਤਾਂ ਥੈਂਕ ਯੂ ਬਾਜੀ ਪੰਜਾਬ ਸੰਗੀਤ ਨਾਟਕ ਅਕੈਡਮੀ ਵੱਲੋਂ ਜੋ ਤੁਸੀਂ ਇਹ ਉਦਮ ਕਰ ਰਹੇ ਹੋ ਬਹੁਤ ਵਧੀਆ ਉਪਰਾਲਾ ਹੈ। ਔਰ ਇਸ ਗੱਲ ਇਹ ਮੈਂ ਸਿਰਫ ਤਾਰੀਫ ਕਰਨ ਲਈ ਤਾਰੀਫ ਨਹੀਂ ਕਰ ਰਹੀ, ਸੱਚਮੁੱਚ ਦਿਲੋਂ ਕਹਿ ਰਹੀ ਹਾਂ, ਕਿਉਂਕਿ ਇਸ ਤਰ੍ਹਾਂ ਦਾ ਪਲੇਟਫਾਰਮ ਜਿਹੜਾ ਕਦੀ ਨਹੀਂ ਸੀ ਮਿਲਿਆ ਇਸ ਤਰ੍ਹਾਂ ਗੱਲਾਂ ਕਰਨ ਨੂੰ ਜਿਸ ਤਰ੍ਹਾਂ ਅਸੀਂ ਹੁਣ ਬੈਠ ਕੇ ਗੱਲਾਂ ਕਰਦੇ ਹਾਂ। ਕਈ ਵਾਰੀ ਮਿਸ ਵੀ ਹੋ ਜਾਂਦਾ ਤੇ ਅਸੀਂ ਬਾਅਦ ਵਿੱਚ ਵੀ ਦੇਖ ਸਕਦੇ ਹੁੰਦੇ ਹਾਂ, ਔਰ ਬਹੁਤ ਚੰਗਾ ਲੱਗਦਾ ਹੈ। ਪਹਿਲਾਂ ਤਾਂ ਤੁਹਾਡਾ ਬਹੁਤ ਦਿਲੋਂ ਧੰਨਵਾਦ। ਔਰ ਭਾਜੀ ਮੈਂ ਜੇ ਆਪਣੀ ਗੱਲ ਕਰਾਂ ਤਾਂ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਮੈਂ ਕਿਸੇ ਅਕੈਡਮਿਕ ਅਦਾਰੇ ਤੋਂ ਅਦਾਕਾਰੀ ਨਹੀਂ ਸਿੱਖ ਸਕੀ, ਔਰ ਇਹ ਅਫਸੋਸ ਮੈਨੂੰ ਜ਼ਿੰਦਗੀ ਭਰ ਰਹੇਗਾ। ਪਰ ਇਸ ਦੇ ਨਾਲ ਨਾਲ ਮੈਂ ਇਹ ਕਹਿੰਦੀ ਹਾਂ ਕਿ ਮੈਂ ਜੋ ਸਿੱਖਿਆ ਮੈਂ ਆਪਣੇ ਨਿਰਦੇਸ਼ਕਾਂ ਤੋਂ ਸਿੱਖਿਆ, ਉਹਨਾਂ ਦੇ ਵਿੱਚ ਤੁਸੀਂ ਵੀ ਆਉਂਦੇ ਹੋ। ਤੇ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਮੈਂ ਡਾਕਟਰ ਆਤਮਜੀਤ ਜੀ ਦੀ ਪੈਦਾਇਸ਼ ਹਾਂ ਰੰਗਮੰਚ ਦੇ ਵਿੱਚ, ਮੈਨੂੰ ਪੈਦਾ ਕਰਨ ਵਾਲੇ ਉਹ ਨੇ ਤੇ ਪਾਲ ਪੋਸ ਕੇ ਵੱਡਾ ਕਰਨ ਵਾਲੇ ਗੁਰਸ਼ਰਨ ਭਾਜੀ ਨੇ। ਸੋ ਉਹਨਾਂ ਦੋਨਾਂ ਦੀ ਬਦੌਲਤ ਮੈਂ ਰੰਗਮੰਚ ਦੀ ਦੁਨੀਆਂ ਵਿੱਚ ਪੈਰ ਰੱਖਿਆ। ਰੰਗਮੰਚ ਦੀ ਦੁਨੀਆਂ 'ਚ ਅੱਜ ਵੀ ਮੇਰਾ ਕੰਮ
जारी है, पर इस काम के दौरान जिस तरह मैं काम करती गई हाँ, मैनू कई निर्देशकों नाल काम करन दा मौका मिलिया। और मैनू लगता है कि बींग ए फीमेल आर्टिस्ट मैनु सब तो वध पंजाब दे सारे निर्देशकों नाल मैं नाटक किए ने। और उन्होंने दिनों दे विच भी मैनु याद है कि जो मैं भाजी दे नाल जांदी हुंदी सी रेगुलर, तो मैं कई बार तुहानू याद होगा इतिहास के सफे से आपां उत्थे ही तैयार किया जलंधर दे विच, ते असीं दो तीन शो करके वापिस आते थे, उत्थे नाटक करते रिहर्सल करते रातां में। सो इदां दा एक सफर कंटिन्यू रहा। लेकिन जो मैं अपनी लैवल दे उत्ते अदाकारी बारे दसा, तो मैं तुहाडे सारयां कोलों जो गुण लै सकती सी, जो मैं सीख सकती सी, वह मैं सीख्या। मैं अपने प्रोसैस नूं इह है कि जिस तरह बहुत सारे कलाकार हुंदे है कि नाटक जदों असीं पढ़दे हाँ चकदे हाँ पहली बारी सक्रिप्ट, तां उहदे विच असीं अपने किरदार नूं ही देखदे हाँ कि मेरा किरदार जीतो दा है, तां फिर जीतो सारे पेजेस असीं देखण लग जांदे कि जीतो दा पेज कितने कितने है, किन्ने डायलॉग्स ने। ते ओह चीज मैं पहले दिन तो ही नहीं इस गल नूं अपनाया। मैं जदों पहली बारी जदों बचपन च नाटक करदी सी उदों नहीं सी समझ हैगी, मैं एवें कहां उदों तां पता भी नहीं सीगा कि रंगमंच की दुनिया नूं इस तरह अपना लवांगे। पर मैं जदों नवा जन्म नाटक किया सी, तां मैं हमेशा कहिंदी मेरा भी नवा जन्म होया है भाजी नाल काम करते हुए, जिन्ना कुछ सीखा गया वो डायलॉग्स के जरिए, क्योंकि ऑन द स्पॉट तैयार करना नाल दी नाल उन्हें परफॉर्म करना वो बहुत औखा काम सीगा शुरुआत दे विच, पर वो बड़ा सौखा बनता गया हौली हौली। तो मेरा प्रोसैस भी इसे तरह हौली हौली एक वक्री किस्म का हौली अलग अलग तरीकों के जाता रहा। जिस तरह भाजी के नाल काम करना तो असी होर तरीके करते, तुहाडे कोल आउंदे सी तां असीं होर तरीके नाल करदे सी, पाली भुपिंदर जी नाल काम कीता तां इक डिफरेंट विधा नाल काम कीता, मतलब सब दे अलग अलग तरीके सी है, पर अपनाया मैं सारयां दे चंगे गुणां नूं अपनाया और कोशिश कीती कि मैं उहनूं ठीक ढंग नाल तैयार कर सकां। हमेशा मैं पूरी स्क्रिप्ट नूं अहमियत दिंदी हां। इह जदों तुसीं नाटक शुरुआत करदे हो तां कंप्लीट स्क्रिप्ट जिन्नी देर तक तुसीं नहीं पढ़दे उन्नी देर तक तुहानूं अगले पिछे नाटक दे किरदार तुहाडे कुछ नहीं पता लगेगा। सो मैं पूरी स्क्रिप्ट नूं प्रेफरेंस दिंदी हां। और एक बारी स्क्रिप्ट पढ़न तो बाद ए नहीं है कि मेरी रिहर्सल शुरू हो जाती है, मैं उन्हूं कई बारी पढ़दी हां। कई बारी पढ़न तो बाद फिर मैं कैरेक्टर दे उत्ते ध्यान दिंदी हां कि अच्छा कैरेक्टर तो समझ में आ जाता है शुरुआत दे विच ही, जदों तुसीं एक बारी स्क्रिप्ट पढ़ते हो पता लग जाता है, लेकिन उस तो बाद उस ओहदे ते जे तुसीं काम करना है तां उहनूं बारीकी दे विच समझना पैना है कि उस उन्हां लाइना दे तुहाडे किरदार दीआं लाइना दे अगे पिछे की है। सो इस करके मैं तां पूरी स्क्रिप्ट पढ़न दे हक विच हां और कंप्लीट स्क्रिप्ट नूं एक वारी नहीं कई वारी पढ़दी हां, उस तों बाद फिर डिस्कस करदी हां कि इस किरदार नूं किस तरह असीं खेड सकदे हां, किद्दां कीता जा सकदा है, इस दे विच अगे पिछे की रंग भरिया जा सकदा है, वह कोशिश हुंदी है पूरी तरह नाल। वह कोशिश हमेशा जारी रहेगी क्योंकि कलाकारी की दुनिया के विच अदाकारी की दुनिया के विच बहुत कुछ है जिहड़ा सीखण वाला अजे बाकी है। ते मेरा प्रोसैस तो एक छोटा जिहा यही तरीका है कि मैं जिन्हें डायरेक्टर्स तो सीखिया उन्हूं मैं अपना लैंदी हां ते अगे मैं काम करदी हां। बिल्कुल, बहुत वधिया गल है अनीता। और मैं समझना कि मैं जिवें पहला भी दस्या कि सब तो वध अलग अलग जिहड़े निर्देशक है वह अनीता नूं मौका मिलिया कि उन्हें पंजाब दे पंजाब तो बाहरले निर्देशकां नाल वख वख तरह का जिहड़ा एक्सपीरियंस मिलिया। एक गल मैं अनीता क्योंकि जिहड़ी तुसीं हुणे गल कही है कि पूरी स्क्रिप्ट नूं पढ़ना, क्योंकि बहुत सारे मेरे कोल भी एक्टर ने और कुड़ियां या मुंडे कोई भी हो सकदे, कई वारी मौका मिलदा ਉਹ ਕਹਿ ਦਿੰਦੇ ਆ ਕਿ ਮੈਂ ਕਹਿੰਦਾ ਕਿ ਤੁਸੀਂ ਕੱਲ ਰਿਹਰਸਲ ਕੋਈ ਨੀ ਭਾਜੀ ਸਾਨੂੰ ਆਪਣੇ ਡਾਇਲੋਗ ਯਾਦ ਹੈ। ਇਹ ਜਿਹੜਾ ਬੜਾ ਖਤਰਨਾਕ ਇੱਕ ਐਕਟਰ ਲਈ ਜਿਹੜਾ ਟਾਈਮ ਹੁੰਦਾ ਹੈ ਕਿ ਉਹ ਕਹਿੰਦਾ ਮੈਨੂੰ ਡਾਇਲੋਗ ਯਾਦ ਹੈ, ਤੇ ਮੈਂ ਬੜਾ ਝਿੜਕਦਾ ਹੁੰਦਾ ਕਿ ਮੈਂ ਕੋਈ ਤੇਰਾ ਇਮਤਿਹਾਨ ਨਹੀਂ ਲੈਣਾ, ਮੈਂ ਕੋਈ ਡਾਇਲੋਗ ਤੇਰੇ ਕੋਲੋਂ ਵੀ ਇਹ ਕੋਈ ਵੱਖਰਾ ਮੈਥ ਦਾ ਪੇਪਰ ਨਹੀਂ ਹੈ ਤੈਨੂੰ, ਜਾਂ ਕੋਈ ਏਦਾਂ ਦਾ ਨਹੀਂ ਹੈ ਕਿ ਤੇਰਾ ਮੈਂ ਇਮਤਿਹਾਨ ਲੈਣਾ ਵੀ ਤੈਨੂੰ ਆਪਣੀ ਯਾਦ ਹੈ। ਇਹ ਤੇ ਇੱਕ ਟੀਮ ਵਰਕ ਹੈ ਨਾ। ਬਿਲਕੁਲ, ਮੈਂ ਜਾਣਨਾ ਚਾਹਾਂਗਾ ਅਨੀਤਾ, ਤਾਂ ਕਿ ਦੂਜੇ ਜਿਹੜੇ ਹੋਰ ਯੰਗ ਆਰਟਿਸਟ ਨੇ ਉਹਨਾਂ ਨੂੰ ਵੀ ਤੁਹਾਡੇ ਤੋਂ ਪ੍ਰੇਰਨਾ ਮਿਲ ਸਕੇ ਉਸ ਤਰ੍ਹਾਂ ਦੀ, ਕਿ ਮੇਰਾ ਇਹ ਬੜਾ ਫਿਕਰ ਹੁੰਦਾ ਕਿ ਜਦੋਂ ਮੈਂ ਦੇਖਦਾ ਕਿ ਕੋਈ ਜਿਹੜਾ ਨ੍ਰਿਤਕਾਰ ਹੈ, ਕੋਈ ਡਾਂਸਰ ਹੈ ਕਲਾਸੀਕਲ ਵਾਲਾ, ਉਹ ਰੋਜ਼ ਸਵੇਰੇ ਉੱਠ ਕੇ ਪ੍ਰੈਕਟਿਸ ਕਰਦਾ,
कोई सिंगर है हारमोनियम ते हर रोज प्रैक्टिस करता है कि बतौर अदाकार तुसी किस तरह की प्रैक्टिस रखते हो कि जे तुसी मैं कई बार मैं कईयां नूं कहना वा ते ओह मैनूं जवाब दिंदे आ कि असीं जी शामी रिहर्सल कीती सी नाटक दी मैं कहना उहनां नहीं ओह नाटक दी रिहर्सल है जी भाजी बिलकुल बहुत वधिया सवाल है क्योंकि असी सारे एक्टर जो थोड़े जे मतलब मैं सही तरीके दे एक्टर बन जाते ने ना थोड़ा जा काम कर लेंगे मतलब मैं अज की डेट दे विच जे कहां तां मैं दो नाटक ही कहांगी दो नाटक कर लेंगे तो उन्होंने लगता है कि असि कंप्लीट एक्टर बन गए हैं पर मैनू लगता है मैनू 30 साल हो गए ने 31 साल इस काम करती हूँ मैनू लगता है कि अजे भी मैं बहुत कुछ सीख रही हूँ और जे मैं अपनी प्रैक्टिस की गल दसा जी कर रहे हो तो शायद कई हास ही नहीं भी लगेगी मैं अज भी शीशे के सामने खड़ी होकर डायलॉग्स बोलती हाँ मैं अज भी जो कोई कहानी पढ़ती हाँ तो मैं ओ उस कहानी के अंदर इन्ना डीपली चले जानी हाँ कि सोचन बैठ जानी हाँ भी इस किरदार के जे इदा का कुछ हो जाए तो फिर की होएगा तो जे इस किरदार मैं निभाव तो मैं किस तरह का निभाऊंगी वह प्रोसैस मेरे दिमाग च अज भी चलता रहा ते मैं मतलब किचन च काम करती हुई भी पहला जो मैं स्कूटर ते जाती हुंदी सी तो मैं डायलॉग्स बोलती जाती हुंदी सी स्कूटर दे उते ते मैनूं घरे जाके मैं मम्मी नूं दसना ते कई बार डांट भी पै जांदी सी पागल किते होर ना एक्सीडेंट करा के बह जी उदों तां मेरा सीगा कि मैं जदों भाजी नाल कला भवन चों निकलदी रिहर्सल करके जांदे जांदे डायलॉग्स बोली जाने अच्छा इत्थों इदां हो सकदा है इत्थों इदां हो सकदा है ते ओ मेरा प्रोसेस अज भी जा रही है कई बार लगता हुंदा कईयां नूं कि तू तो हुण बड़ी परफेक्ट एक्टर बन गई है तैनूं कोई लोड़ नहीं है इहो जे प्रैक्टिस की पर मैनूं नहीं लगता भाजी मैं कहनी है कि मैं अज भी कई इहो जे किरदार ने जिहड़े अजे भी लगता है कि नहीं आ भी खेडना चाहिए आ भी रोल करना चाहिए तो उहनूं जदों असीं करन की कोशिश करते हैं जे असीं घरे बैठे हाँ जिदा हुण लॉकडाउन के दौरान असीं मैं जो भी पढ़िया जो भी कुछ करन दी कोशिश की किचन च खड़े खड़े भी वो डायलॉग्स इंप्रोवाइज करके अपने आप बोलन लग जावा सो ये मैं अगे जे गुण जे अज मैं कलाकारी दी दुनिया दे विच जिहड़े नवे बच्चे आना चाहते ने मैं उन्होंने सिखा रही हूँ तो यह गल मैं उन्होंने भी भरती हाँ मैं भरना चाहती हाँ कि जिनी देर तक थोड़े तो अंदर वो डेडिकेशन नहीं ना हैगी उन्नी देर तक तुसी नहीं कलाकार बन सकते कलाकार जिहड़ा हैगा क्योंकि सबनों लगता है कि ਜਿਹੜੇ ਚਾਰ ਡਾਇਲੋਗ ਬੋਲ ਲੈਣਾ ਐਕਟਿੰਗ ਹੈ ਜਾਂ ਚਾਰ ਲਾਈਨਾਂ ਬੋਲ ਦੇਣੀਆਂ ਮੰਚ ਦੇ ਉੱਤੇ ਜਾ ਕੇ ਉਹ ਐਕਟਿੰਗ ਹੈ ਉਹਦੇ ਅੱਗੇ ਪਿੱਛੇ ਕੀ ਹੈ ਉਹਦੇ ਉਹਦੇ ਅੱਗੇ ਸਟੇਜ ਦੇ ਉੱਤੇ ਚੜ ਕੇ ਉਹਦੇ ਹਾਵ ਭਾਵ ਕੀ ਨੇ ਉਹਦੀ ਬਾਡੀ ਲੈਂਗੁਏਜ ਕੀ ਹੈ ਉਹਦੇ ਵਿੱਚ ਕਹਿਣਾ ਕੀ ਚਾਹੁੰਦਾ ਹੈ ਰਾਈਟਰ ਸਰ ਸਾਰਾ ਕੁਛ ਹੈ ਉਹ ਪ੍ਰੋਸੈਸ ਤੇ ਉਸ ਪ੍ਰੋਸੈਸ ਦੇ ਵਿੱਚੋਂ ਨਿਕਲਣਾ ਹੀ ਪੈਂਦਾ ਹੈ ਮੈਨੂੰ ਐਕਟਿੰਗ ਵਾਲੀ ਜਿਹੜੇ ਫਿਲਮੀ ਦੁਨੀਆ ਵਾਲੇ ਉਹ ਵੀ ਕਹਿ ਦਿੰਦੇ ਨੇ ਕਿ ਤੂੰ ਇੰਨੀ ਜ਼ਿਆਦਾ ਥੀਏਟਰ ਦੇ ਵਿੱਚ ਬਿਜ਼ੀ ਰਹਿੰਦੀ ਹੈ ਵੀ ਤੂੰ ਕੰਮ ਛੱਡ ਦਿੰਦੀ ਹੈ ਯੈਸ ਮੈਂ ਕੰਮ ਛੱਡਦੀ ਹਾਂ ਮੈਂ ਕਈ ਫਿਲਮਾਂ ਛੱਡੀਆਂ ਨੇ ਕਾਰਨ ਸਿਰਫ ਇਹੀ ਕਿ ਮੇਰਾ ਥੀਏਟਰ ਹੈ ਜਿਹੜਾ ਉਹ ਮੈਨੂੰ ਐਂ ਲੱਗਦਾ ਕਿ ਮੇਰਾ ਰਿਆਜ਼ ਹੈ ਐਕਟਰ ਦਾ ਰਿਆਜ਼ ਹੈ ਜੇ ਉਹ ਛੱਡ ਦੇਗਾ ਥੀਏਟਰ ਕੰਟੀਨਿਊਟੀ ਦੇ ਵਿੱਚ ਐਕਟਿੰਗ ਕਰਨਾ ਛੱਡ ਦੇਗਾ ਥੀਏਟਰ ਦੀ ਐਕਟਿੰਗ ਕਰਨਾ ਛੱਡ ਦੇਗਾ ਤਾਂ ਉਹ ਸਿਰਫ ਮੈਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਪਤਾ ਨਹੀਂ ਮੈਂ ਫੀਲ ਕਰਦੀ ਹਾਂ ਕਿ ਉਹ ਥੋੜਾ ਜਿਹਾ ਕਿਤੇ ਨਾ ਕਿਤੇ ਮਾਰ ਖਾਏਗਾ ਕਿ ਨਿਰਦੇਸ਼ਨਾ ਵੀ ਕਰਦੇ ਹੋ ਕਾਫੀ ਸਾਲਾਂ ਤੋਂ ਕਰ ਰਹੇ ਹੋ ਤਾਂ ਮੈਂ ਇੱਕ ਹੋਰ ਗੱਲ ਕਿ ਇਸ ਦੋਨਾਂ ਚੀਜ਼ਾਂ ਦੇ ਦਰਮਿਆਨ ਕਿਸ ਤਰ੍ਹਾਂ ਦਾ ਸੰਘਰਸ਼ ਹੈ ਜਿਹੜਾ ਤੁਹਾਨੂੰ ਹਰ ਰੋਜ਼ ਫੇਸ ਕਰਨਾ ਪੈਂਦਾ ਹਰ ਰੋਜ਼ ਤੁਸੀਂ ਉਹ ਸੰਘਰਸ਼ ਕਰਦੇ ਹੋ ਸੰਘਰਸ਼ ਤਾਂ ਖੈਰ ਕਦੀ ਵੀ ਨੀ ਮੁੱਕਦਾ ਕਈ ਵਾਰੀ ਮੈਨੂੰ ਵੀ ਲੋਕ ਕਹਿ ਦਿੰਦੇ ਆ ਕਿ ਲੋ ਭਾਜੀ ਤੁਸੀਂ ਤਾਂ ਹੁਣ ਬਹੁਤ ਇਹ ਵੱਡੀ ਹਸਤੀ ਹੋ ਤੇ ਪਰ ਮੈਂ ਕਹਿੰਦਾ ਹੁੰਦਾ ਕਿ ਮੇਰਾ ਸੰਘਰਸ਼ ਮੁੱਕਿਆ ਤਾਂ ਨਹੀਂ ਹੈ ਨਾ ਸੰਘਰਸ਼ ਤਾਂ ਸਾਡਾ ਨਾਲ ਨਾਲ ਤੁਰਦਾ ਹੈ ਜਿੰਨੀ ਦੇਰ ਜ਼ਿੰਦਗੀ ਹੈ ਸੰਘਰਸ਼ ਰੋਜ਼ ਭਾਵੇਂ ਕਿੰਨਾ ਵੱਡਾ ਹੋ ਜਾਏ ਸੰਘਰਸ਼ ਹੁੰਦਾ ਮੈਂ ਉਹ ਜਾਣਨਾ ਚਾਹੁੰਦਾ ਕਿ ਤੁਹਾਡਾ ਉਹ ਕਿਸ ਤਰ੍ਹਾਂ ਦੇ ਪੜਾਅ ਦੇ ਉੱਤੇ ਕਿਸ ਕਿਸ ਤਰ੍ਹਾਂ ਦਾ ਸੰਘਰਸ਼ ਹੈ ਜਿਹੜਾ ਤੁਸੀਂ ਬਤੌਰ ਅਦਾਕਾਰ ਬਤੌਰ ਇੱਕ ਨਿਰਦੇਸ਼ਕ ਬਤੌਰ ਇੱਕ ਤੁਸੀਂ ਟੀਮ ਲੈ ਕੇ ਤੁਰਦੇ ਹੋ ਪ੍ਰਬੰਧਕ ਵੀ ਹੋ ਤੁਸੀਂ ਔਰ ਬਤੌਰ ਤੁਸੀਂ ਤੁਹਾਡੇ ਇੱਕ ਸਕੂਲ ਵੀ ਤੁਸੀਂ ਚਲਾਉਂਦੇ ਐਕਟਿੰਗ ਸਕੂਲ ਵੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ ਇਹ ਤਿੰਨਾਂ ਚਾਰਾਂ ਚੀਜ਼ਾਂ ਦੇ ਸੰਘਰਸ਼ ਦੀ ਜ਼ਰਾ ਗੱਲ ਸਾਂਝੀ ਕਰੋ ਸਾਡੇ ਸਾਰਿਆਂ ਨਾਲ
ਭਾਜੀ ਸੰਘਰਸ਼ ਤਾਂ ਸਾਡੀ ਜ਼ਿੰਦਗੀ ਦਾ ਹਿੱਸਾ ਹੈਗਾ ਤੇ ਉਹ ਹਮੇਸ਼ਾ ਹੀ ਰਹਿਣਾ ਹੈ, ਇਸ ਤੋਂ ਅਸੀਂ ਭੱਜ ਨਹੀਂ ਸਕਦੇ ਤੇ ਨਾ ਹੀ ਭੱਜਣਾ ਚਾਹੁੰਦੇ ਹਾਂ। ਕੋਈ ਗੱਲ ਨਹੀਂ, ਸੰਘਰਸ਼ ਚੋਂ ਬਹੁਤ ਕੁਝ ਸਿੱਖਦੇ ਹਾਂ ਅਸੀਂ। ਇੱਕ ਅਦਾਕਾਰ ਹੋਣ ਦੇ ਨਾਤੇ ਪਹਿਲਾਂ ਸੰਘਰਸ਼ ਇਹ ਹੁੰਦਾ ਸੀਗਾ ਕਿ ਮੈਂ ਆਹ ਨਾਟਕ ਪੜ੍ਹਿਆ ਤੇ ਮੈਂ ਇਹਨੂੰ ਕਰਨਾ ਚਾਹੁੰਦੀ ਹਾਂ ਤੇ ਕਿੱਦਾਂ ਕਰਾਂ। ਪਹਿਲਾਂ ਸੰਘਰਸ਼ ਤਾਂ ਇਹੀ ਹੁੰਦਾ ਸੀਗਾ ਤੇ ਉਦੋਂ ਪਵਨ ਇੱਥੇ ਹੁੰਦਾ ਸੀ, ਮੈਂ ਚੇਤਨਾ ਕਲਾ ਮੰਚ ਚਮਕੌਰ ਸਾਹਿਬ ਨਾਲ ਵੀ ਜੁੜੀ ਰਹੀ ਹਾਂ, ਮੈਂ ਹੋਰ ਪੰਜਾਬ ਦੀਆਂ ਬਹੁਤ ਸਾਰੀਆਂ ਟੀਮਾਂ ਨਾਲ ਜੁੜੀ ਰਹੀ ਹਾਂ ਤੇ ਉਦੋਂ ਕੁਛ ਨਾ ਕੁਛ ਅਲੱਗ ਕਰਨ ਨੂੰ ਮਿਲਦਾ ਸੀ ਤੇ ਮਜ਼ਾ ਆਉਂਦਾ ਸੀ, ਚੰਗਾ ਲੱਗਦਾ ਸੀਗਾ, ਕੁਛ ਅਲੱਗ ਸਿੱਖਦੇ ਵੀ ਸੀਗੇ। ਮੈਂ ਜੇ ਸੱਚੀ ਗੱਲ ਕਵਾਂ ਦਿਲੋਂ ਤਾਂ ਮੈਂ ਨਿਰਦੇਸ਼ਕ ਬਣਨ ਦਾ ਨਹੀਂ ਸੀ ਸੋਚਿਆ ਤੇ ਮੈਨੂੰ ਅੱਜ ਵੀ ਜੇ ਤੁਸੀਂ ਪੁੱਛੋ ਕਿ ਅਦਾਕਾਰੀ ਤੇ ਨਿਰਦੇਸ਼ਨ ਚੋਂ ਜੇ ਕੁਛ ਚੁਣਨਾ ਹੋਵੇ ਤਾਂ ਮੈਂ ਅਦਾਕਾਰੀ ਨੂੰ ਹੀ ਚੁਣਦੀ ਹਾਂ। ਮੈਨੂੰ ਮੈਨੂੰ ਚੰਗਾ ਲੱਗਦਾ ਹੈ ਕਿ ਐਜ਼ ਐਕਟਰ ਕੰਮ ਕਰਨਾ ਮੈਨੂੰ ਜ਼ਿਆਦਾ ਚੰਗਾ ਲੱਗਦਾ ਹੈ। ਪਰ ਜਦੋਂ ਅਸੀਂ ਮੰਚ ਖੜਾ ਕੀਤਾ ਸੀ ਉਦੋਂ ਮੈਨੂੰ ਲੱਗਦਾ ਸੀਗਾ ਕਿ ਟੀਮ ਆਪਣੀ ਅਲੱਗ ਤੌਰ ਤੇ ਖੜੀ ਕਰਨ ਦੀ ਲੋੜ ਨਹੀਂ ਹੈ, ਮੇਰੇ ਕੋਲ ਬਹੁਤ ਸਾਰੀਆਂ ਟੀਮਾਂ ਨੇ, ਮੈਂ ਸਾਰੀਆਂ ਟੀਮਾਂ 'ਚ ਕੰਮ ਕਰ ਰਹੀ ਹਾਂ। ਪਰ ਇਹ ਕਿ ਕੁਛ ਨਾਟਕ ਇਹੋ ਜਿਹੇ ਹੁੰਦੇ ਸੀਗੇ ਜਿੱਦਾਂ ਅਸੀਂ ਪਹਿਲਾਂ ਨਾਟਕ ਕੀਤਾ ਸੀ ਇਹਨਾਂ ਦੀ ਆਵਾਜ਼, ਤੇ ਇਹਨਾਂ ਦੀ ਆਵਾਜ਼ ਨਾਟਕ ਉਦੋਂ ਮੈਂ ਤੇ ਰਮਨ ਢਿੱਲੋਂ ਨੇ ਇਹ ਸੋਚਿਆ ਸੀਗਾ ਕਿ ਅਸੀਂ ਦੋਨੋਂ ਜਿਹੜੀਆਂ ਨੇ ਉਹਨੂੰ ਡਾਇਰੈਕਟ ਕਰਨਾ ਹੈ ਤੇ ਅਸੀਂ ਦੋਨਾਂ ਨੇ ਹੀ ਕੰਟੀਨਿਊਟੀ ਦੇ ਵਿੱਚ ਗਰੁੱਪ ਦੇ ਵਿੱਚ ਨਾਟਕ ਨੂੰ ਡਾਇਰੈਕਟ ਕਰਾਂਗੀਆਂ ਤੇ ਅਸੀਂ ਇੱਕ ਟੀਮ ਬਣਾ ਕੇ ਇੱਦਾਂ ਚੱਲਾਂਗੀਆਂ। ਪਰ ਪਹਿਲੇ ਨਾਟਕ ਦੇ ਵਿੱਚ ਹੀ ਸਾਨੂੰ ਪ੍ਰੋਬਲਮ ਆ ਗਈ ਕਿ ਪਹਿਲੇ ਨਾਟਕ 'ਚ ਰਮਨ ਦਾ ਬਹੁਤ ਮੇਜਰ ਐਕਸੀਡੈਂਟ ਹੋ ਗਿਆ ਕੁਛ ਦਿਨਾਂ ਦੇ ਵਿੱਚ ਹੀ, ਤੇ ਉਹਦਾ ਇੰਨਾ ਜ਼ਿਆਦਾ ਵੱਡਾ ਐਕਸੀਡੈਂਟ ਸੀਗਾ ਕਿ ਉਹਦੇ ਸਿਰ ਤੇ ਇੱਥੇ ਬਹੁਤ ਸਾਰੇ ਸਟਿਚਸ ਲੱਗੇ ਤੇ 10-15 ਦਿਨਾਂ ਬਾਅਦ ਹੀ ਇੱਦਾਂ ਹੋ ਗਿਆ ਤੇ ਸਾਰੇ ਨਾਟਕ ਦੀ ਜ਼ਿੰਮੇਵਾਰੀ ਮੇਰੇ ਤੇ ਆ ਗਈ। ਮੈਂ ਉਹਨੂੰ ਕਰਨ ਦੀ ਕੋਸ਼ਿਸ਼ ਕੀਤੀ ਜਿੱਦਾਂ ਦਾ ਵੀ ਕਰ ਸਕੇ ਸੀਗਾ ਕੀਤਾ। ਸੋ ਨਿਰਦੇਸ਼ਨ ਤਾਂ ਮੈਨੂੰ ਇੱਦਾਂ ਕਰਨਾ ਪਿਆ ਕਿ ਜਦੋਂ ਪਵਨ ਵੀ ਬਾਹਰ ਚਲਾ ਗਿਆ ਉਦੋਂ ਲੱਗਦਾ ਸੀਗਾ ਕਿ ਨਹੀਂ ਹੁਣ ਤੈਨੂੰ ਕੁਛ ਤਾਂ ਕਰਨਾ ਪੈਣਾ, ਹੁਣ ਪਵਨ ਵੀ ਚਲਾ ਗਿਆ ਤੇ ਹੁਣ ਨਾਟਕ ਜਿਹੜਾ ਕੋਈ ਪੜ੍ਹਦੇ ਹਾਂ ਅਸੀਂ, ਕੋਈ ਸਕ੍ਰਿਪਟ ਪੜ੍ਹਦੇ ਹਾਂ, ਦਿਲ ਕਰਦਾ ਉਹਦੇ ਤੇ ਕੰਮ ਕਰਨ ਦਾ। ਪਰ ਹਰ ਨਿਰਦੇਸ਼ਨ ਦਾ ਇੱਕ ਆਪਣਾ, ਨਿਰਦੇਸ਼ਕ ਦਾ ਇੱਕ ਆਪਣਾ ਟੇਸਟ ਹੈ। ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ ਨਿਰਦੇਸ਼ਕਾਂ ਨਾਲ ਮੈਂ ਕੰਮ ਕੀਤਾ ਪਰ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ, ਆਪਣੀ ਆਪਣੀ ਥੋਟ ਨਾਲ ਉਹ ਨਾਟਕ ਕਰਦੇ ਨੇ। ਪਰ ਜੇ ਕੋਈ ਨਾਟਕ ਮੈਂ ਪੜ੍ਹਿਆ ਮੇਰਾ ਦਿਲ ਕਰਦਾ ਮੈਂ ਜ਼ਿੰਮੇਵਾਰੀ ਪਈ ਹੈ ਨਿਰਦੇਸ਼ਨ ਦੇ ਵਿੱਚ। ਨਿਰਦੇਸ਼ਕ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ ਕਿਉਂਕਿ ਟੀਮ ਨੂੰ ਚਲਾਉਣਾ ਕੋਈ ਸੌਖਾ ਨਹੀਂ ਹੁੰਦਾ। ਔਰ ਜਦੋਂ ਤੁਸੀਂ ਸੋਚ ਲੈਂਦੇ ਹੋ ਕਿ ਆਹ ਟੀਮ ਅਸੀਂ ਆਹ ਪਲੇ ਅਸੀਂ ਕਰਨਾ ਹੈ ਤੇ ਵੱਡੀ ਟੀਮ ਵਾਲਾ ਪਲੇ ਹੈ, ਔਰ ਖਾਸ ਕਰਕੇ ਸਾਡੇ ਨਾਟਕ ਤਕਰੀਬਨ ਸਾਰੇ ਵੱਡੀ ਟੀਮਾਂ ਵਾਲੇ ਰਹੇ ਨੇ ਤੇ ਜਾਂ ਸੋਲੋ ਰਹੇ ਤੇ ਜਾਂ ਵੱਡੀ ਟੀਮ ਵਾਲੇ ਰਹੇ ਨੇ, ਤੇ ਉਹਨਾਂ ਦੇ ਵਿੱਚੋਂ ਟੀਮ ਨੂੰ ਮੈਨੇਜ ਕਰਨਾ, ਜੇ ਹੁਣ ਇੱਕ ਐਕਟਰ ਨਹੀਂ ਆਇਆ ਤਾਂ ਤੁਸੀਂ ਕਿੱਦਾਂ ਕੰਮ ਕਰੋਗੇ। ਔਰ ਭਾਜੀ ਇੱਕ ਗੱਲ ਮੈਂ ਸ਼ੇਅਰ ਜ਼ਰੂਰ ਕਰਨੀ ਚਾਹੁੰਦੀ ਹਾਂ ਕਿ ਮੈਂ ਨਾ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਦੀ ਕਿ ਬਿਨਾਂ ਰਿਹਰਸਲ ਤੋਂ ਐਕਟਰ ਸਟੇਜ ਦੇ ਉੱਤੇ ਚਲਾ ਜਾਵੇ। ਇੱਕ ਵਾਰੀ ਮੈਂ ਐਗਜ਼ਾਮਪਲ ਦਿੰਦੀ ਹਾਂ, ਇੱਕ ਵਾਰੀ ਸਾਡੇ ਚੰਡੀਗੜ੍ਹ ਦੀਆਂ ਟ੍ਰਾਈਸਿਟੀ ਦੀਆਂ ਟੀਮਾਂ ਦਾ ਫੈਸਟੀਵਲ ਸੀਗਾ, ਇੱਕ ਐਕਟਰ ਨੇ ਕਿਹਾ ਕਿ ਮੈਂ ਤੁਹਾਨੂੰ ਮੈਂ ਮਤਲਬ ਜੁਆਇਨ ਕਰ ਲੂੰਗਾ ਰਿਹਰਸਲਾਂ ਦੇ ਦੌਰਾਨ ਲਾਸਟ ਦਿਨਾਂ ਦੇ ਵਿੱਚ ਤੇ ਮੈਂ ਕਰਾਂਗਾ। ਮੈਂ ਕਿਹਾ ਠੀਕ ਹੈ ਤੂੰ ਬਸ। ਔਰ ਲਾਸਟ ਦਿਨਾਂ ਦੇ ਵਿੱਚ ਕੀ ਹੋਇਆ ਕਿ ਲਾਸਟ ਮੂਮੈਂਟ ਦੇ ਉੱਤੇ ਆ ਕੇ ਉਸ ਬੰਦੇ ਨੇ ਮੈਨੂੰ ਧੋਖਾ ਦਿੱਤਾ ਕਿ ਇੱਕ ਦਿਨ ਪਹਿਲਾਂ ਵਾਲੀ ਵੀ, 2 ਦਿਨ ਪਹਿਲਾਂ ਵਾਲੀ ਰਿਹਰਸਲ 'ਚ ਵੀ ਉਹ ਨਹੀਂ ਆ ਸਕਦਾ ਸੀ ਕਿਉਂਕਿ ਉਹ ਕਿਸੇ ਹੋਰ ਟੀਮ ਨਾਲ ਕੰਮ ਕਰ ਰਿਹਾ ਸੀਗਾ ਚੰਡੀਗੜ੍ਹ ਦੀ ਲੋਕਲ ਟੀਮ ਨਾਲ ਹੀ, ਤੇ ਅਗਲੇ ਦਿਨ ਹੀ ਸਾਡਾ ਸ਼ੋਅ ਸੀਗਾ। ਮੈਨੂੰ ਪਤਾ ਲੱਗ ਗਿਆ, ਮੈਨੂੰ ਡਾਇਰੈਕਟਰ ਦਾ ਫੋਨ ਆਇਆ ਕਿ ਇਹ ਤਾਂ ਮੇਰੇ ਨਾਲ ਕੰਮ ਕਰ ਰਿਹਾ ਤੇ ਅੱਜ ਸਾਡਾ ਸ਼ੋਅ ਹੈ। ਮੈਂ ਕਿਹਾ ਡੋਂਟ ਵਰੀ, ਮੈਨੂੰ ਪਤਾ ਹੈ ਕਿ ਐਜ਼ ਡਾਇਰੈਕਟਰ ਮੈਂ ਵੀ ਸਮਝ ਸਕਦੀ ਹਾਂ ਕਿ ਤੁਹਾਡੀਆਂ ਕੀ ਜ਼ਿੰਮੇਵਾਰੀਆਂ ਨੇ, ਇਸ ਟਾਈਮ ਤੁਹਾਡਾ ਸ਼ੋਅ ਇੰਪੋਰਟੈਂਟ ਹੈ। ਮੈਂ ਕਿਹਾ ਡੋਂਟ ਵਰੀ, ਤੁਸੀਂ ਸ਼ੋਅ ਕਰੋ। ਮੈਂ ਉਹਨੂੰ ਉਸ ਪਲੇ ਦੇ ਵਿੱਚੋਂ ਕੱਢ ਦਿੱਤਾ ਲਾਸਟ ਮੂਮੈਂਟ ਦੇ ਰਾਤ ਨੂੰ, ਅਗਲੇ ਦਿਨ ਸ਼ੋਅ ਸੀਗਾ। ਤੇ ਮੈਂ ਸ਼ਬਦੀਸ਼ ਨੂੰ ਕਿਹਾ ਕਿ ਸ਼ਬਦੀਸ਼ ਆਹ ਡਾਇਲੋਗਸ ਹੁਣ ਤੁਸੀਂ ਕਰੋਗੇ, ਹੁਣ ਔਨ ਦਾ ਸਪੋਟ ਕੋਈ ਐਕਟਰ ਮੇਰੇ ਕੋਲ ਨਹੀਂ ਹੈ ਜਿਹੜਾ ਇਸ ਲਾਈਨਸ ਨੂੰ ਤਿਆਰ ਕਰ ਸਕੇ। ਸ਼ਬਦੀਸ਼ ਨੇ ਉਹ ਨਾਟਕ ਲਿਖਿਆ ਸੀਗਾ, ਇਸ ਕਰਕੇ ਮੈਂ ਕਿਹਾ ਭਾਵੇਂ ਇੰਪਰੋਵਾਈਜ਼ ਕਰੋ ਭਾਵੇਂ ਜਿੱਦਾਂ ਮਰਜ਼ੀ ਕਰੋ, ਕਿਉਂਕਿ ਹਾਲਾਂਕਿ ਉਹ ਨਾਟਕ ਨਹੀਂ ਕਰਦੇ, ਮਤਲਬ ਔਨ ਸਟੇਜ ਨਹੀਂ ਕਰਦੇ, ਬੈਕ ਸਟੇਜ ਤਾਂ ਪੂਰੀ ਤਰ੍ਹਾਂ ਨਾਲ ਜੁੜੇ ਹੁੰਦੇ ਨੇ। ਪਰ ਰਾਤੋਂ ਰਾਤ ਮੈਂ ਉਹਨਾਂ ਨੂੰ ਉਹ ਤਿਆਰ ਕਰਵਾਇਆ, ਅਗਲੇ ਦਿਨ ਇਹਨਾਂ ਨੇ ਨਾਟਕ ਕੀਤਾ। ਮਤਲਬ ਕਿ ਮੈਨੂੰ ਥੀਏਟਰ ਦੇ ਨਾਲ ਖਿਲਵਾੜ ਮੈਨੂੰ ਬਿਲਕੁਲ ਪਸੰਦ ਨਹੀਂ ਹੈ। ਮੈਂ ਬੱਚਿਆਂ ਨੂੰ ਸਪੈਸ਼ਲੀ ਕਹਿ ਦਿੰਦੀ ਹੁੰਦੀ ਹਾਂ ਕਿ ਜੇ ਤੁਸੀਂ ਲਾਸਟ ਮੂਮੈਂਟ ਤੇ ਵੀ ਮੈਨੂੰ ਕਹੋਗੇ ਕਿ ਮੈਡਮ ਆਹ ਦਿੱਕਤ ਹੈ ਮੈਂ ਨਹੀਂ ਆ ਸਕਦਾ, ਤਾਂ ਮੈਂ ਤੁਹਾਨੂੰ ਕੱਢ ਹੀ ਸਕਦੀ ਹਾਂ।
ਤੁਸੀਂ ਕਿਸੇ ਤਰੀਕੇ ਐਡਜਸਟ ਕਰ ਲੈਂਦੇ। ਕਈ ਬੱਚੇ ਕਹਿ ਦਿੰਦੇ ਨੇ ਕਿ ਜੀ ਅਸੀਂ ਸ਼ੋਅ ਵਾਲੇ ਦਿਨ ਸ਼ੋਅ ਵਾਲੇ ਟਾਈਮ ਤੇ ਪਹੁੰਚ ਜਾਵਾਂਗੇ, 2 ਘੰਟੇ ਪਹਿਲਾਂ ਪਹੁੰਚ ਜਾਵਾਂਗੇ, ਪਰ ਇਦਾਂ ਨਹੀਂ ਹੁੰਦਾ। ਰਿਹਰਸਲ ਤੋਂ ਬਿਨਾਂ, ਜੇ ਮੈਂ ਆਪਣੀ ਗੱਲ ਕਰਾਂ, ਮੈਂ 30 ਸਾਲ ਹੋ ਗਏ, ਮੈਂ ਅੱਜ ਰਿਹਰਸਲ ਤੋਂ ਬਿਨਾਂ ਆਪਣੇ ਆਪ ਨੂੰ ਮੰਚ ਤੇ ਲਿਜਾਣਾ ਪਸੰਦ ਨਹੀਂ ਕਰਦੀ। ਮੈਂ ਜੇ ਭਾਵੇਂ ਮੈਂ ਆਨਲਾਈਨ ਹੁਣ ਇਹਨਾਂ ਦਿਨਾਂ 'ਚ ਇੱਕ ਪਲੇ ਕਰਨਾ ਸੀਗਾ, ਪਰ ਮੈਂ ਉਹਦੀ ਰਿਹਰਸਲ ਬੈਠ ਕੇ ਕੀਤੀ ਘਰੇ, ਕਿਉਂਕਿ ਸੋਲੋ ਪਲੇ ਸੀਗਾ। ਵੀ ਇੰਨੀ ਦੇਰ ਤੋਂ ਤੁਸੀਂ ਬਿਲਕੁਲ ਕੱਟ ਆਫ ਹੋਏ ਹੋਏ ਹੋ, ਸੋ ਰਿਹਰਸਲ ਤੋਂ ਬਿਨਾਂ ਤੁਹਾਡਾ ਕੁਛ ਵੀ ਸੰਭਵ ਨਹੀਂ ਹੈ। ਐਸ ਡਾਇਰੈਕਟਰ ਮੈਂ ਬਹੁਤ ਇਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਨੇ, ਔਰ ਜਿਹੜੀਆਂ ਫਾਈਨੈਂਸ਼ੀਅਲ ਮੁਸ਼ਕਲਾਂ ਆਉਂਦੀਆਂ ਉਹਨਾਂ ਨੂੰ ਤਾਂ ਮੈਂ ਇਗਨੋਰ ਕਰਦੀ ਹਾਂ, ਕਿਉਂਕਿ ਉਹ ਤਾਂ ਆਉਣੀਆਂ ਹੀ ਆਉਣੀਆਂ। ਰੰਗਮੰਚ ਵਿਦਾ ਹੀ ਏਦਾਂ ਦੀ ਹੈ, ਤੇ ਇਹਦੇ ਵਿੱਚ ਆਰਥਿਕ ਤੌਰ ਤੇ ਬਹੁਤ ਸਾਰੀਆਂ ਤੰਗੀਆਂ ਆਉਣਗੀਆਂ, ਪਰ ਉਹ ਤੰਗੀਆਂ ਅਸੀਂ ਆਪ ਹੀ ਸਹੇੜੀਆਂ ਹੋਈਆਂ ਨੇ ਤੇ ਆਪ ਹੀ ਚੂਜ਼ ਕੀਤੀਆਂ ਹੋਈਆਂ। ਮੈਨੂੰ ਕੋਈ ਇਹੋ ਜਿਹੀ ਟੈਨਸ਼ਨ ਨਹੀਂ ਇਸ ਗੱਲ ਦੀ। ਜਿੰਨੀਆਂ ਮਰਜ਼ੀ ਮੁਸ਼ਕਲਾਂ ਆਉਣ, ਪਰ ਅਸੀਂ ਰੰਗਮੰਚ ਨੂੰ ਜਾਰੀ ਰੱਖਾਂਗੇ। ਤੇ ਸਕੂਲ ਦੀ ਗੱਲ ਕਰਾਂ ਤਾਂ ਮੈਂ ਸਕੂਲ ਦੇ ਵਿੱਚ ਹੁਣ ਬੱਚੇ ਸਾਡੇ ਕੋਲੇ ਬਹੁਤ ਆਉਂਦੇ ਨੇ, ਜਿਹੜੇ ਨਵੇਂ ਬੱਚੇ ਸਕੂਲ ਵੀ ਜਿਹੜਾ ਖੋਲਿਆ ਬਾਜੀ, ਉਹਦਾ ਕਾਰਨ ਇਹੀ ਸੀਗਾ ਕਿ ਮੇਰੇ ਕੋਲ ਇੱਕ ਵਾਰੀ ਨਿੰਜਾ ਆਇਆ ਸੀਗਾ ਕਲਾਸਿਸ ਲਗਾਉਣ ਵਾਸਤੇ। ਨਿੰਜਾ ਕਾਫੀ ਫੇਮਸ ਸਿੰਗਰ ਹੈ, ਤੇ ਉਹਨੇ ਮੈਂ ਉਹਨੂੰ ਕਿਹਾ ਕਿ ਉਹਨਾਂ ਦਿਨਾਂ ਦੇ ਵਿੱਚ ਸਾਡਾ ਫੈਸਟੀਵਲ ਚੱਲ ਰਿਹਾ ਸੀ ਗੁਰਸ਼ਰਨ ਭਾਜੀ ਦਾ, ਤੇ ਅਸੀਂ ਕਿਹਾ ਵੀ ਭਾਜੀ ਵਾਲਾ ਫੈਸਟੀਵਲ ਸਾਡਾ ਚੱਲ ਰਿਹਾ, ਤੇ ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਬਿਜ਼ੀ ਹੁੰਦੇ ਹਾਂ, ਬਿਲਕੁਲ ਟਾਈਮ ਨਹੀਂ ਹੈਗਾ। ਕਹਿੰਦਾ ਮੈਡਮ ਮੈਂ ਰਾਤ ਨੂੰ ਆ ਜਾਊਂਗਾ 9 ਵਜੇ। ਮੈਂ ਕਿਹਾ ਵੀ 9-10 ਤਾਂ ਮੈਨੂੰ ਵੱਜ ਜਾਂਦੇ। ਕਹਿੰਦਾ ਮੈਂ 10 ਵਜੇ ਆ ਜਾਊਂਗਾ। ਮੈਂ ਉਹਨੂੰ ਫਿਰ ਇਸ ਤਰ੍ਹਾਂ ਨਾ ਨੀ ਕਰ ਸਕੀ, ਤੇ ਉਹ ਰਾਤ ਨੂੰ 10-11 ਵਜੇ ਵੀ ਮੇਰੇ ਕੋਲ ਆਉਂਦਾ ਰਿਹਾ, 12-12 ਤੱਕ ਕੰਮ ਹੁੰਦਾ ਰਿਹਾ, ਫਿਰ ਉਹ ਜਾਂਦਾ ਸੀਗਾ। ਤੇ ਫਿਰ ਮੈਨੂੰ ਲੱਗਿਆ ਕਿ ਨਵੇਂ ਬੱਚੇ ਬਹੁਤ ਸਾਰੇ ਸਿੱਖਣਾ ਚਾਹੁੰਦੇ ਨੇ, ਇੰਡਸਟਰੀ 'ਚ ਆਉਣਾ ਚਾਹੁੰਦੇ ਹੈ, ਥੀਏਟਰ 'ਚ ਵੀ ਆਉਣਾ ਚਾਹੁੰਦੇ ਨੇ, ਤੇ ਮੈਂ ਕਿਉਂ ਨਾ ਫਿਰ ਮੈਂ ਜੇ ਐਡਾ ਵੱਡਾ ਸਿੰਗਰ ਇੰਨੀ ਡੈਡੀਕੇਸ਼ਨ ਰੱਖਦਾ ਹੈ ਕਿ ਅੱਧੀ ਰਾਤ ਨੂੰ ਵੀ ਉਹ ਕੰਮ ਕਰਨ ਲਈ ਤਿਆਰ ਹੈ, ਦੈਨ ਫਿਰ ਸਾਨੂੰ ਨਵੇਂ ਬੱਚਿਆਂ ਨੂੰ ਇੱਕ ਸਹੀ ਰਾਹ ਤਾਂ ਦਿਖਾ ਦੇਣਾ ਚਾਹੀਦਾ। ਘੱਟੋ ਘੱਟੋ ਜੇ ਇੰਡਸਟਰੀ 'ਚ ਆਉਣਾ ਹੈ ਉਹਨਾਂ ਨੇ, ਤਾਂ ਇੱਕ ਸਹੀ ਰਾਹ ਦੇ ਉੱਤੇ ਆਉਣ, ਗਲਤ ਤਰੀਕਾ ਕੋਈ ਨਾ ਸਿਖਾਵੇ ਉਹਨਾਂ ਨੂੰ, ਕਿਉਂਕਿ ਫੇਕ ਬੰਦੇ ਬਹੁਤ ਨੇ ਇੰਡਸਟਰੀ ਦੇ ਵਿੱਚ। ਇਹੋ ਜਿਹੀ ਇੰਡਸਟਰੀ 'ਚ ਵਰਗਲਾ ਕੇ ਵੀ ਕੰਮ ਹੁੰਦੇ ਨੇ, ਪੈਸੇ ਲੈ ਕੇ ਵੀ ਕੰਮ ਹੁੰਦੇ ਨੇ। ਮੈਂ ਤਾਂ ਸਖਤੀ ਨਾਲ ਬੱਚਿਆਂ ਨੂੰ ਕਹਿੰਦੀ ਹਾਂ ਕਿ ਤੁਸੀਂ ਜੇ ਐਜ ਕਲਾਕਾਰ ਕੰਮ ਕਰਨਾ ਇੰਡਸਟਰੀ 'ਚ, ਤਾਂ ਤੁਸੀਂ ਪੈਸੇ ਲੈਣੇ ਆ, ਖੁਦ ਪੈਸੇ ਦੇਣੇ ਨਹੀਂ। ਬਹੁਤ ਵਧੀਆ। ਮੈਂ ਬਸ ਇਹੀ ਚੀਜ਼ਾਂ ਜਿਹੜੀਆਂ ਮੈਂ ਚਾਹੁੰਦਾ ਕਿ ਹੋਰਨਾਂ ਤੱਕ ਵੀ ਇਹ ਚੀਜ਼ਾਂ ਪਹੁੰਚਣ, ਕਿ ਟ੍ਰੇਨਿੰਗ ਕਿਵੇਂ ਹੁੰਦੀ ਹੈ, ਅਦਾਕਾਰੀ ਕਿਵੇਂ, ਇਹ ਇੱਦਾਂ ਡਾਇਲੋਗ ਯਾਦ ਕਰਨ ਨਾਲ ਨਹੀਂ ਹੋ ਜਾਂਦੀ। ਸੋ ਦੂਜਿਆਂ ਤੱਕ ਇਹ ਚੀਜ਼ਾਂ ਪਹੁੰਚਣੀਆਂ ਚਾਹੀਦੀਆਂ। ਪਰਿਵਾਰ ਦਾ ਹਮੇਸ਼ਾ ਅਨੀਤਾ ਨੂੰ ਸਹਿਯੋਗ ਮਿਲਿਆ, ਔਰ ਜਿਵੇਂ ਹੁਣੇ ਅਨੀਤਾ ਨੇ ਦੱਸਿਆ ਕਿ ਮੈਂ ਰਾਤੋ ਰਾਤ ਸ਼ਬਦੀਸ਼ ਨੂੰ ਕਿਹਾ ਕਿ ਡਾਇਲੋਗ ਯਾਦ ਕਰ ਲੈ, ਇਹ ਸਵੇਰੇ ਕਰਨੇ ਪੈਣੇ। ਇਹ ਜਿਹੜਾ ਅਨੀਤਾ ਤੇਰਾ ਹੁਕਮ ਸੀਗਾ ਸ਼ਬਦੀਸ਼ ਨੇ ਮੰਨਿਆ, ਇਹ ਪਤੀ ਹੋਣ ਕਰਕੇ ਮੰਨਿਆ ਕਿ ਐਕਟਰ ਹੋਣ ਕਰਕੇ ਮੰਨਿਆ ਸੀ? ਉਹ ਡਾਇਰੈਕਟਰ ਹੋਣ ਕਰਕੇ ਮੰਨਿਆ, ਕਿਉਂਕਿ ਮੈਨੂੰ ਮਤਲਬ ਉਹਨਾਂ ਨੂੰ ਪਤਾ ਹੈ ਭਾਜੀ, ਮੈਂ ਮੇਰੀ ਨਾ ਬਹੁਤ ਵੱਡੀ ਪ੍ਰੋਬਲਮ ਹੈ, ਜਿੰਨੀ ਦੇਰ ਤੱਕ ਮੈਨੂੰ ਮੇਰਾ ਕੰਮ ਕੰਪਲੀਟ ਨਹੀਂ ਹੋ ਜਾਂਦਾ ਨਾ, ਮੈਂ ਸਾਰੀ ਸਾਰੀ ਰਾਤ ਵੀ ਦਿਮਾਗ 'ਚ ਤੇ ਬੋਝ ਰਹਿੰਦਾ ਮੇਰਾ, ਔਰ ਮੈਨੂੰ ਇਹ ਸ਼ਬਦੀਸ਼ ਕੋਲੋਂ ਸੁਣਨਾ ਪੈਂਦਾ ਕਿ ਤੂੰ ਟੈਨਸ਼ਨ ਨਾ ਲਿਆ ਕਰ, ਨਹੀਂ ਪਲੇ ਹੋ ਜਾਊਗਾ। ਮੈਂ ਕਹਿੰਦੀ ਹਾਂ ਜਿੰਨੀ ਦੇਰ ਤੱਕ ਪਰਫੈਕਟ ਨਹੀਂ ਹੋਗਾ ਉਨੀ ਦੇਰ ਤੱਕ ਮੰਚ ਤੇ ਨਹੀਂ ਜਾ ਸਕਦਾ ਪਲੇ, ਤੇ ਚਾਹੇ ਮੈਨੂੰ ਪਤਾ ਕਮੀਆਂ ਰਹਿ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈ, ਪਰ ਘੱਟੋ ਘੱਟ ਤੁਹਾਡਾ 100% ਤਾਂ ਹੋਣਾ ਚਾਹੀਦਾ ਨਾ, ਕਿ ਅਸੀਂ ਆਪਣੇ ਵੱਲੋਂ ਜਿਹੜੀ ਕਮੀ ਅੱਜ ਸਾਨੂੰ ਰਿਹਰਸਲ ਦੇ ਦੌਰਾਨ ਦਿਖਾਈ ਦੇ ਰਹੀ ਹੈ, ਘੱਟੋ ਘੱਟ ਉਹ ਮੰਚ ਦੇ ਉੱਤੇ ਨਾ ਦਿਖਾਈ ਦੇਵੇ। ਹੋਰ ਜੋ ਗਲਤੀਆਂ ਹੋ ਸਕਦੀਆਂ, ਕੋਈ ਐਡੀ ਗੱਲ ਨਹੀਂ, ਲਾਈਵ ਪਰਫਾਰਮੈਂਸ ਹੈ, ਹੋ ਵੀ ਜਾਂਦੀਆਂ ਨੇ, ਪਰ ਜਿਹੜੀ ਗਲਤੀ ਸਾਨੂੰ ਪਹਿਲਾਂ ਹੀ ਦਿਖ ਰਹੀ ਹੈ, ਘੱਟੋ ਘੱਟ ਉਹਨੂੰ ਤਾਂ ਅਸੀਂ ਕਲੀਅਰ ਕਰ ਲਈਏ ਨਾ। ਅਨੀਤਾ, ਤੇਰੇ ਜਿੱਥੇ ਤੂੰ ਬੈਠੀ ਹੈ, ਤੇਰੇ ਪਿਛਲੇ ਪਾਸੇ ਭਾਜੀ ਦੀ ਤਸਵੀਰ ਮੈਨੂੰ ਨਜ਼ਰ ਆ ਰਹੀ ਹੈ। ਜੀ ਬਿਲਕੁਲ, ਝੰਡਾ ਚੁੱਕੇ ਤੁਰ ਰਹੇ ਆ, ਦੇ ਵਿੱਚ ਤੂੰ ਵੀ ਹੈ, ਰਮਨ ਵੀ ਹੈ, ਮੇਰੇ ਖਿਆਲ ਨਾਲ ਹੈ ਨਾ, ਰੋਜ਼ੀ ਵੀ ਹੈ, ਰੋਜ਼ੀ ਵੀ ਹੈ। ਤੇ ਅਨੀਤਾ, ਮੈਂ ਥੋੜਾ ਜਿਹਾ ਹੁਣ ਮੈਂ ਉਹ ਚਾਹਾਂਗਾ ਕਿ ਤੂੰ ਗੁਰਸ਼ਰਨ ਭਾਜੀ ਨਾਲ ਪਹਿਲੇ ਜਿਹੜੇ ਤੇਰੇ ਬਿਗਨਿੰਗ ਦੇ ਸਾਲ ਸੀਗੇ, ਉਦੋਂ ਮੇਰੇ ਖਿਆਲ 93-94-95 ਵਾਲੇ ਸਾਲ ਸੀਗੇ ਸ਼ਾਇਦ, ਤੇ ਉਦੋਂ ਸ਼ਾਇਦ ਉਸ ਤੋਂ ਥੋੜਾ ਬਾਅਦ ਵੀ, ਤੇ ਭਾਜੀ ਨਾਲ ਪਿੰਡਾਂ ਵਿੱਚ ਵੀ ਕੰਮ ਕੀਤਾ। ਮੈਂ ਚਾਹੁੰਦਾ ਕਿ ਉਹ ਜਿਹੜੇ ਭਾਜੀ ਦੇ ਨਾਲ ਪਿੰਡਾਂ ਵਿੱਚ ਐਕਸਪੀਰੀਅੰਸ ਸੀ ਤੁਹਾਡਾ ਜਿਹੜਾ, ਕਿ ਉਸ ਐਕਸਪੀਰੀਅੰਸ ਨੇ ਤੁਹਾਨੂੰ ਕਿਸ ਤਰ੍ਹਾਂ ਦੀ ਕਮਿਟਮੈਂਟ ਦਿੱਤੀ, ਕਿਸ ਤਰ੍ਹਾਂ ਤੁਹਾਨੂੰ ਜਿਹੜਾ ਸਥਿਰ ਰੱਖਿਆ ਉਸ ਪੀਰੀਅਡ ਨੇ, ਜਿਹੜਾ ਉਹ ਕਿੱਦਾਂ ਦਾ ਪੀਰੀਅਡ ਸੀਗਾ, ਉਹ ਕਿੱਦਾਂ ਦਾ ਕੰਮ ਸੀਗਾ,
ਸੋ ਥੋੜਾ ਜਿਹਾ ਮੈਂ ਚਾਹੁੰਦਾ ਉਹਦੇ ਬਾਰੇ ਗੱਲ ਕਰੋ ਜੀ। ਮੈਂ ਇਸ ਟਾਈਮ ਬੈਠੀ ਹਾਂ ਭਾਜੀ ਦੀ ਗੈਲਰੀ ਦੇ ਵਿੱਚ, ਤਾਂ ਹੀ ਤਸਵੀਰਾਂ ਕਈ ਨੇ ਇੱਥੇ ਲੱਗੀਆਂ ਹੋਈਆਂ, ਹਰ ਵੇਲੇ ਮੇਰੇ ਨਾਲ ਨੇ ਭਾਜੀ। ਸੋ ਭਾਜੀ ਦਾ ਆਸ਼ੀਰਵਾਦ ਹਮੇਸ਼ਾ ਰਿਹਾ ਤੇ ਸਾਰੇ ਕਲਾਕਾਰਾਂ ਤੇ ਰਿਹਾ, ਜਿਨ੍ਹਾਂ ਨੇ ਵੀ ਉਹਨਾਂ ਨਾਲ ਕੰਮ ਕੀਤਾ, ਸਾਰੇ ਕਲਾਕਾਰਾਂ ਤੇ ਉਹਨਾਂ ਦਾ ਆਸ਼ੀਰਵਾਦ ਨਾਲ ਨਾਲ ਚੱਲ ਰਿਹਾ ਔਰ ਅੱਜ ਵੀ ਹੈ। ਮੈਂ ਜਦੋਂ ਮਈ, ਮੈਨੂੰ ਡੇਟ ਨਹੀਂ ਯਾਦ ਐਗਜੈਕਟ, ਪਰ ਮਈ ਦਾ ਮਹੀਨਾ ਸੀ ਤੇ 1993 ਦੇ ਵਿੱਚ ਮੈਂ ਭਾਜੀ ਦੇ ਨਾਲ ਕੰਮ ਸ਼ੁਰੂ ਕੀਤਾ ਸੀਗਾ ਨਵਾਂ ਜਨਮ ਨਾਟਕ ਤੋਂ। ਮੈਂ ਜਦੋਂ ਪਹਿਲਾਂ ਹੀ ਸ਼ੋਅ ਕਰਕੇ ਆਈ ਸੀ ਉਦੋਂ ਗੁਲਸ਼ਨ ਹੁਣੀ ਸੀਗੇ ਸਾਰੇ ਨਾਲ, ਗੁਲਸ਼ਨ ਸ਼ਰਮਾ ਆਪਣੇ ਅੰਮ੍ਰਿਤਸਰ ਵਾਲੇ ਉੱਤੇ, ਉਦੋਂ ਮੈਂ ਪਹਿਲਾਂ ਸ਼ੋਅ ਕਰਕੇ ਆਈ ਸੀ ਤਾਂ ਮੈਨੂੰ ਪਹਿਲੇ ਸ਼ੋਅ ਤੋਂ ਬਾਅਦ ਹੀ ਲੱਗਿਆ ਕਿ ਬੜਾ ਅੱਛਾ ਕੰਮ ਹੈ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਦੇ ਹੱਕ ਦੀ ਗੱਲ ਕਰਨੀ, ਤੇ ਇਹ ਭਾਜੀ ਵਰਗਾ ਬੰਦਾ ਹੀ ਕਰ ਸਕਦਾ। ਹਾਲਾਂਕਿ ਭਾਜੀ ਨੂੰ ਮੈਂ, ਗੁਰਸ਼ਨ ਭਾਜੀ ਨੂੰ ਮੈਂ ਬਚਪਨ ਤੋਂ ਦੇਖਿਆ ਉਹਨਾਂ ਨੂੰ, ਕਿਉਂਕਿ ਪਾਪਾ ਡੈਡੀ ਸਾਨੂੰ ਫੈਕਟਰੀ ਦੇ ਵਿੱਚ ਇੱਥੇ ਮੋਹਾਲੀ ਚ ਨਾਟਕ ਦਿਖਾਉਣ ਲੈ ਕੇ ਜਾਂਦੇ ਹੁੰਦੇ ਸੀ, ਉਦੋਂ ਅਸੀਂ ਘਰੇ ਆ ਕੇ ਉਹਨਾਂ ਦੇ ਨਾਟਕਾਂ ਦੀ ਨਕਲ ਕਰਦੇ ਹੁੰਦੇ ਸੀ। ਸੋ ਪਵਨ ਵੀ ਤੇ ਮੈਂ ਵੀ, ਉਦੋਂ ਤਾਂ ਨਹੀਂ ਸੀ ਲੱਗਦਾ ਕਿ ਕਦੀ ਰੰਗਮੰਚ ਦੀ ਦੁਨੀਆ ਵਿੱਚ ਇਸ ਤਰ੍ਹਾਂ ਕੰਮ ਕਰਾਂਗੇ, ਪਰ ਭਾਜੀ ਦੇ ਨਾਲ ਕੰਮ ਕਰਨ ਤੋਂ ਬਾਅਦ ਮੈਂ ਉਦੋਂ ਡਿਸਾਈਡ ਕੀਤਾ ਕਿ ਮੈਂ ਹੁਣ ਸੱਚਮੁੱਚ ਆਪਣੇ ਆਪ ਨੂੰ ਥੀਏਟਰ ਦੀ ਦੁਨੀਆ ਵਿੱਚ ਹੀ ਲੈ ਜਾਣਾ, ਤੇ ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਹੋਰ ਕੋਈ ਰਾਹ ਨਹੀਂ ਹੈ। ਸੱਚੀ ਮੁੱਚੀ ਮਿੰਟ ਤੇ ਖੜਨਾ ਇਹ ਮੈਂ ਭਾਜੀ ਤੋਂ ਹੀ ਸਿੱਖਿਆ, ਚਾਹੇ ਜਿੰਨਾ ਮਰਜ਼ੀ ਵੱਡਾ ਤੁਹਾਡਾ ਨੁਕਸਾਨ ਹੋ ਜਾਵੇ, ਜੋ ਮਰਜ਼ੀ ਹੋ ਜਾਵੇ, ਤੁਸੀਂ ਕਮਿਟਮੈਂਟ ਤੇ ਖੜਨਾ ਹੀ ਹੈ। ਇਹਦੀ ਮੈਂ ਮਤਲਬ ਪਿੰਡਾਂ ਦੇ ਵਿੱਚ ਜਦੋਂ ਮੈਂ ਜਾਣਾ ਜਾਂਦੀ ਸੀ ਤਾਂ ਭਾਜੀ ਇੱਕ ਸਾਈਡ ਤੇ ਬੈਠੇ ਇੱਕ ਸੁੱਕੀ ਰੋਟੀ ਵੀ ਖਾ ਲੈਣੀ ਉਹਨਾਂ ਨੇ, ਤੇ ਨਾਟਕ ਨੂੰ ਤਰਜੀਹ ਦੇਣੀ, ਟਾਈਮ ਦੀ ਪੰਕਚੁਐਲਿਟੀ ਪੂਰੀ ਤਰ੍ਹਾਂ ਨਾਲ ਰੱਖਣੀ, ਇਹ ਸਾਰਾ ਕੁਛ ਭਾਜੀ ਤੋਂ ਸਿੱਖਿਆ। ਔਰ ਪਿੰਡ ਦੇ ਵਿੱਚ ਮੈਨੂੰ ਯਾਦ ਹੈ ਇੱਕ ਵਾਰੀ ਇੱਕ ਪਿੰਡ ਦੇ ਵਿੱਚ ਅਸੀਂ ਗਏ ਤਾਂ ਉੱਥੇ ਨਾ ਇੱਕ ਲੇਡੀ ਨੇ ਮੈਨੂੰ ਕਿਹਾ ਕਿ ਤੂੰ ਬੇਟਾ ਤੂੰ ਇਕੱਲੀ ਆਈ ਹੈ? ਮੈਂ ਕਿਹਾ ਨਹੀਂ ਮੈਂ ਇਕੱਲੀ ਨਹੀਂ ਹਾਂ, ਮੇਰੀ ਪੂਰੀ ਟੀਮ ਹੈ ਨਾਲ। ਕਹਿੰਦੇ ਨਹੀਂ ਬੇਟਾ, ਮਤਲਬ ਘਰੋਂ ਤੂੰ ਇਕੱਲੀ ਆਈ ਹੈ? ਮੈਂ ਉਹਨਾਂ ਦਾ ਮਤਲਬ ਤਾਂ ਸਮਝ ਗਈ ਸੀ, ਪਰ ਮੈਂ ਫਿਰ ਵੀ ਜ਼ਿਆਦਾ ਸਟ੍ਰੈਸ ਦਿੱਤਾ। ਮੈਂ ਕਿਹਾ ਦੇਖੋ ਮੁੰਡੇ ਨਾਲ ਆਏ ਮੇਰੇ, ਨਹੀਂ ਇਹਨਾਂ ਚੋਂ ਤੂੰ ਵਿਆਹੀ ਹੋਈ ਹੈ? ਮੈਂ ਕਿਹਾ ਹਾਂਜੀ। ਇਹਨਾਂ ਚੋਂ ਤੇਰਾ ਘਰ ਵਾਲਾ ਹੈ ਕੋਈ ਨਾਲ? ਮੈਂ ਕਿਹਾ ਨਹੀਂ। ਤੇ ਕਹਿੰਦੇ ਘਰ ਵਾਲਾ, ਫਿਰ ਉਦੋਂ ਮੈਂ ਡਿਟੇਲ ਚ ਗੱਲ ਨਹੀਂ ਕੀਤੀ ਉਹਨਾਂ ਨਾਲ, ਪਰ ਉਹਨਾਂ ਦੀ ਗੱਲ ਨੂੰ ਮੈਂ ਕਿਹਾ, ਮੈਂ ਕਿਹਾ ਗੁਰਸ਼ਨ ਭਾਜੀ ਨੇ ਮੇਰੇ ਨਾਲ, ਬਾਬਾ ਜੀ ਨੇ, ਤੇਰੇ ਬਾਪੂ ਹੈ, ਤੇਰੇ ਫਾਦਰ ਨੇ, ਮੈਂ ਕਿਹਾ ਜੀ ਮੇਰੇ ਫਾਦਰ ਤੋਂ ਵੀ ਉੱਪਰ ਨੇ, ਫਾਦਰ ਨੇ ਹੀ ਮੈਨੂੰ ਇਹਨਾਂ ਦੇ ਲੜ ਲਾਇਆ, ਤੇ ਮੈਂ ਇਸ ਤਰ੍ਹਾਂ ਇਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਜਾ ਕੇ ਕੰਮ ਕਰਦੀ। ਉਸ ਲੇਡੀ ਨੇ ਕਈ ਸਵਾਲ ਕੀਤੇ ਤੇ ਮੈਨੂੰ ਅੱਜ ਵੀ ਉਹ ਯਾਦ ਹੈ, ਜਦੋਂ ਅਸੀਂ ਨਾਟਕ ਕੀਤਾ ਸੀ ਬੇਗਮੋ ਦੀ ਧੀ। ਬੇਗਮੋ ਦੀ ਧੀ ਕਰਨ ਤੋਂ ਬਾਅਦ ਇੱਕ ਹੋਰ ਨਾਟਕ ਸੀ, ਕਿਉਂਕਿ ਦੋ ਤਿੰਨ ਨਾਟਕ ਇਕੱਠੇ ਹੁੰਦੇ ਆ। ਲਾਸਟ ਨਾਟਕ ਬੇਗਮੋ ਦੀ ਧੀ ਸੀ ਤੇ ਬੇਗਮੋ ਦੀ ਧੀ ਕਰਨ ਤੋਂ ਬਾਅਦ ਮੈਂ ਸਿੱਧੀ ਆਂਟੀ ਉਹਨਾਂ ਕੋਲ ਹੀ ਗਈ, ਮਾਤਾ ਜੀ ਕੋਲ ਹੀ, ਤੇ ਮੈਂ ਕਿਹਾ ਜੀ ਤੁਹਾਨੂੰ ਲੱਗਦਾ ਹੁਣ ਮੈਂ ਇਕੱਲੀ ਆਈ ਹੋਈ ਸੀਗੀ? ਨਾ ਪੁੱਤ, ਲੈ ਤਾਂ ਤੂੰ ਬਹੁਤ ਵਧੀਆ ਕੰਮ ਕੀਤਾ, ਤੂੰ ਤਾਂ ਦਾਤੀ ਲੈ ਕੇ ਐਂ ਖੜ ਗਈ ਸੀ ਉਹਦੇ ਮੂਹਰੇ। ਮੈਂ ਕਿਹਾ ਐਡੀ ਕੋਈ ਗੱਲ ਨਹੀਂ ਹੁੰਦੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਉਹ ਭਾਜੀ ਦੇ ਦੌਰ ਦੇ ਵਿੱਚ ਹੀ ਹੋਇਆ ਸਾਰਾ ਕੁਛ। ਭਾਜੀ ਦੇ ਨਾਲ ਜਾਂਦੇ ਹੋਏ ਬਹੁਤ ਕੁਛ ਸਿੱਖਣ ਨੂੰ ਮਿਲਿਆ, ਔਰ ਸਭ ਤੋਂ ਵੱਡੀ ਗੱਲ ਭਾਜੀ ਜਿਹੜੀ ਸਕ੍ਰਿਪਟ ਦੇ ਉੱਤੇ ਕੰਮ ਕਰਨ ਦੀ ਜਿਹੜੀ ਲਗਨ ਹੈ ਉਹ ਭਾਜੀ ਤੋਂ ਹੀ ਸਿੱਖੀ ਹੈ, ਕਿਉਂਕਿ ਰਸਤੇ ਦੇ ਵਿੱਚ ਸਕ੍ਰਿਪਟ ਮਿਲਣੀ ਹੈ, ਤੁਹਾਨੂੰ ਉਦੋਂ ਹੀ ਯਾਦ ਕਰਨਾ, ਤੁਸੀਂ ਉਦੋਂ ਹੀ ਤੁਸੀਂ ਜਾ ਕੇ ਪਰਫੋਰਮ ਕਰਨਾ। ਸੋ ਉਹ ਵੀ ਯਾਦ ਕਰਨ ਦੀ ਕਪੈਸਿਟੀ ਜਿਹੜੀ ਉਹ ਭਾਜੀ ਕੋਲੋਂ ਹੀ ਮਿਲੀ ਹੈ। ਤੋ ਭਾਜੀ ਤੋਂ ਸਿੱਖਦੇ ਸਿੱਖਦੇ ਮੈਨੂੰ ਯਾਦ ਹੈ ਇੱਕ ਵਾਰੀ ਇਸ ਕਮਿਟਮੈਂਟ ਦੀ ਮੈਂ ਐਗਜ਼ਾਮਪਲ ਜ਼ਰੂਰ ਦਊਂਗੀ, ਮੈਨੂੰ ਇੱਕ ਫਿਲਮ ਮਿਲੀ ਸੀਗੀ ਤੇ ਮੇਰਾ ਉਹਨਾਂ ਦਿਨਾਂ ਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਬਾਹਰ ਸ਼ੋਜ਼ ਕਰਦੀ ਹੈ, ਉਦੋਂ ਮੈਂ ਜਿਹੜਾ ਚਿੜੀ ਦੀ ਅੰਬਰ ਵੱਲ ਉਡਾਨ ਨਾਟਕ ਕੀਤਾ ਸੀ ਤਾਂ ਉੱਧਰ IWA ਵਾਲਿਆਂ ਨੇ ਕਿਤੇ ਅਖਬਾਰਾਂ ਦੇ ਵਿੱਚ ਪੜਿਆ ਸੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਇਹ ਨਾਟਕ ਤਿਆਰ ਕੀਤਾ ਤੇ ਸਾਡੀ 25ਵੀਂ ਐਨੀਵਰਸਰੀ ਹੈਗੀ ਹੈ ਸ਼ਹੀਦ ਊਧਮ ਸਿੰਘ ਵੈਲਫੇਅਰ ਟਰੱਸਟ ਦੀ, ਤੇ ਤੁਸੀਂ ਇੱਥੇ ਲੈ ਕੇ ਆਓ ਇਹ ਨਾਟਕ। ਤੇ ਮੈਂ ਉਹਨਾਂ ਨਾਲ ਕਮਿਟ ਕਰ ਲਿਆ, ਕਹਿੰਦੇ ਅਸੀਂ ਦੇਖ ਕੁਛ ਨਹੀਂ ਸਕਦੇ। ਮੈਂ ਕਿਹਾ ਜੀ ਕੋਈ ਗੱਲ ਨੀ, ਸਮੇਂ ਨੂੰ ਪਤਾ ਹੈ ਵੀ ਉਹ ਕਾਮਰੇਡ ਬੰਦੇ ਨੇ, ਕੋਈ ਜ਼ਿਆਦਾ ਇਹੋ ਜਿਹੇ ਫੰਡਸ ਨਹੀਂ ਉਹਨਾਂ ਕੋਲੇ, ਕੋਈ ਇਸ ਤਰ੍ਹਾਂ ਦੀ ਨਹੀਂ ਹੈ, ਬਟ ਉਹ ਕਮਿਟਡ ਬੰਦੇ ਨੇ ਤੇ ਮੈਂ ਯੈਸ ਕਰ ਦਿੱਤੀ। ਇਨ ਬਿਟਵੀਨ ਮੈਨੂੰ ਫਿਲਮ ਮਿਲ ਗਈ ਤੇ ਫਿਲਮ ਦੇ ਵਿੱਚ ਮੈਨੂੰ ਸਾਈਨਿੰਗ ਅਮਾਊਂਟ ਵੀ ਮਿਲ ਗਈ, ਮੇਰੇ 12-15 ਸੂਟ ਵੀ ਬਣ ਗਏ, ਟ੍ਰਾਇਲ ਵੀ ਹੋ ਗਿਆ, ਸਭ ਕੁਛ ਹੋ ਗਿਆ। ਤੇ ਮੈਂ ਫਿਲਮ ਵਾਲਿਆਂ ਨੂੰ ਦੱਸ ਦਿੱਤਾ ਸੀ ਕਿ ਮੇਰਾ 2 ਅਗਸਤ ਦਾ ਸ਼ੋਅ ਹੈ ਇੰਗਲੈਂਡ ਦੇ ਵਿੱਚ ਤੇ ਮੈਨੂੰ ਜਾਣਾ ਪਏਗਾ। ਉਹ ਕਹਿੰਦੇ ਉਹ ਤੋਂ ਪਹਿਲਾਂ ਫਿਲਮ ਕੰਪਲੀਟ ਹੋ ਜਾਏਗੀ, ਪਰ ਉਹ ਫਿਲਮ ਕੰਪਲੀਟ ਨਹੀਂ ਹੋਈ, ਉਹ ਉਸੇ ਟਾਈਮ ਦੇ ਦੌਰਾਨ ਆ ਗਈ ਫਿਲਮ। ਮੈਨੂੰ ਉਹਨਾਂ ਨੇ ਬੁਲਾਉਣਾ ਸ਼ੁਰੂ ਕਰ ਦਿੱਤਾ, ਮੈਂ ਉਹਨਾਂ ਨੂੰ ਜਵਾਬ ਦਿੱਤਾ, ਮੈਂ ਕਿਹਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਮੇਰਾ ਤਾਂ ਸ਼ੋਅ ਹੈ। ਕਹਿੰਦੇ ਕਿੰਨੇ ਪੈਸੇ ਮਿਲਣੇ ਉਧਰੋਂ, ਅਸੀਂ ਤੁਹਾਨੂੰ
थोड़ा कंपनसेट कर लेने आप। मैं क्या नहीं कंपनसेट करने की गल ही नहीं है, मतलब ही नहीं है कि मेरी कमिटमेंट है उधर, मेरे दर्शक भी वेट करते होंगे, मेरे प्रबंधक भी वेट करते होंगे, मैं ऐसा नहीं कर सकती। चाहे उधरों मैनू कोई पैसा ना मिले, मैनू जाना पैना है उत्थे। तुसी किस तरह करना है ये हुण आपां इहदे ते काम करते हैं। कहिंदे जी साडा पॉसिबल ही नहीं है, डेट्स विच आ रही ने, वो करदे कराउंदे डेट एक होर बुक होगी। सो 2 अगस्त ते 31 अगस्त का शो, 30 अगस्त का शो बुक हो गया। तो फिर कहिंदे कि तू विच दी आके, मैनू दमन एंटी ने भी सलाह दित्ती कि तू विच दी आके शूटिंग करके फिर चली जावी वापिस। बट मैं इस तरह करना ठीक नहीं समझिया। मैं उन्होंने कहा जी मैं थोड़ी साइनिंग अमाउंट वापिस कर दिनी हाँ, सूटां दा मैं कुछ कर नहीं सकती, अल्टरेशन हो जाएगी उहदी तां, पर प्लीज मैं फिल्म छड रही हाँ, मैं नाटक नहीं छड सकती। तो बहुत सारे बंदियां ने, बहुत सारे दोस्तों मित्रों ने मैनू ये गल कही सी, पर मैं नहीं वो छड्डी ते मैं शो करके ही वापिस आई सी, शो ही करन गई, फिल्म मैं छड दित्ती सी। सो ये कमिटमेंट जिहड़ी है मैनू भाजी ने ही सिखाई है। इस तरह की थिएटर प्रति कोई भी शो छड्डना या शूटिंग छड्डनी मेरे लिए आ जाता है, कई बार मौका यह छड्डनी पैंदी है। अच्छा अनीता, ए एक गुरशरण भाजी नाल इस तरह दा एक्सपीरियंस सी, तुसी डॉक्टर आत्म जी धुरा नाल भी काम कीता, उस एक्सपीरियंस बारे कि उन्हां दे काम दा जिहड़ा सी उन्हां दी ट्रेनिंग दा तुहाडे नाल किस तरह दा असर रिहा तुहाडे कैरियर विच? भाजी मैनूं ना सारे बड़ा हसदे हुंदे आ वी तूं दो गुरुआं दा नाम लैंदे दोनों पूरी तरह नाल ढंग नाल काम करने वाले थे, एक बिल्कुल सादगी वाले काम करने वाले। पर मैं डॉक्टर आत्म जी सर तो जो सीखा है मैं उन्हां तो बहुत ज्यादा प्रभावित हाँ। बचपन दे विच मैनू नहीं सी पता कि मैं ऐदा करना, बचपन तां इह सीगा पवन बीमार होया सर उहदा पता लैणा है, मैं चाह लैके अगे रखी, मैनू कहिंदे तू कुड़िए तेरी आवाज बड़ी अच्छी है, तू नाटक नूटक करिया कर। मैं कहा सर मैं स्कूल च करदी हाँ। स्कूल दे विच क्यों करदी है, नाल बाहर भी करिया कर, तू मेरे नाल आ जा, ठीक है तू पवन ठीक हुंदा है पवन दे नाल तू आ जा। सो मैं पवन ठीक होया ते मैं उत्थे चले गई नाल। तो उदो पहला जिहड़ा चक्कर जिहा कढ़िया सी, एक साइलेंट एंट्री सीगी रिश्तियां दा की रखिए नाम दे विच, ते गुब्बारे नाटक, दो नाटक कीते सीगे। ते ओ नाटक असीं दोनों दिल्ली करन गए सीगे, उदो तो छोटे सी, खैर मैनूं इन्नी कोई समझ नहीं सीगी। पूरी टीम गई सी और बड़ा मजा आया सीगा, पहली बारी बाहर परफॉर्म करन दा मौका मिलिया सी स्कूल तो बाद, मतलब ते बड़ा अच्छा लग्या सी। और उस तो बाद जो सारंगी प्ले किया मैं आत्मजीत सर नाल, तो सर ने कहा कि मैं तेरे तो रोल करवाना है पर रोल थोड़ा बोल्ड है, तू ये देख ला भी तू कर पाएंगी कि नहीं। मैं क्या सर तुसी लिखिया तो पहली गल है कि इन्ना बोल्ड नहीं हो सकता, दूजी गल ये है कि तुसी करवाओगे तो मैं जरूर करूंगी। मैं क्या ते मैं जाके पढ़िया स्क्रिप्ट सुनी उन्हां दी, तो उस तो बाद मैं क्या सर मैनू बहुत अच्छा लग रहा है कंसैप्ट, मैं जरूर करूंगी। और मैनू गल मेरे मेरी क्यूरियोसिटी ये भी सीगी कि जो बिलकुल नहीं सी पता थिएटर दी दुनिया बारे, तो उदो भाजी सर नाल काम कीता ते हुण थोड़ी जी नॉलेज हैगी है, थोड़ा जा पता है भी ब्लॉकिंग की हुंदी है, स्पीच वर्क की हुंदा है, इस तरह सारा कुछ मूवमेंट्स वो एक नवे सिरे तो मैनूं सीखण नूं मिलेगा, ते वो जरूर सीखिया। और सचमुच कमाल दा एक्सपीरियंस सीगा, और जो कमिटमेंट गुरशरण भाजी ने सिखाई नाल दी ही कमिटमेंट आत्मजीत सर तो भी सीखी कि पंक्चुअलिटी की हुंदी है। सर 5 मिनट भी लेट हो जांदे सी तां सानू डांट पैंदी सी, और कदी होया ही नहीं इदां कि जदों सर ने बुलाया होवे ते 2 मिनट पहला बाहर खड़े हुंदे सी। तो अज भी वो मतलब कोशिश जारी है कि पंक्चुअलिटी जरूर बना के रखनी चाहीदी है। और सर दे नाल काम करदे होए मैनू एक फिल्म मिली सीगी, तां उदों मैं फिल्म वालियां नूं इह कहा सी कि मेरा एक शो है सारंगी दा, मैं तो एक सारंगी हाँ, तो मैं शूटिंग दा मैनू कुछ एडजस्टमेंट कर लो। हालांकि उदो शो नहीं सीगा, मेरिया रिहर्सलां सी उदो, मैं कहा सी मेरिया रिहर्सल्स चल रही ने तो मैनू मैनेज करना पएगा किसी तरीके। और मैं अज भी उन्हां दी डायरेक्टर की तारीफ कर दी हाँ, रविंदर पीपर जी सीगे, पता नहीं रब कि रंगा च राजी फिल्म सी भाजी। 5 बजे मैनू फ्री कर देंदे सीगे,
चलो जी अनीता जी का जाने का टाइम हो गया, रिहर्सल करनी है इन्होंने। सो मैं एज इट इज गेटअप लैके चले जाती सी, उन्होंने ही कॉस्ट्यूम पाके उतो निकल जाती सी, ऐसे ही जाके इसे तरह रिहर्सल करती सी। बहुत चंगा एक्सपीरियंस है, खास करके जिहड़ा एक कलात्मक ढंग दे नाल काम करना है जिहड़ा, वह आत्मजीत सर तो ही सीखे। जिन्ना भी करन दी कोशिश करते हैं, जिन्ना सीख सकते हैं करी दे। बिल्कुल अनीता, तुहाडी लाइफ दे विच शब्दीश हुण बतौर नाटककार, शब्दीश पहले कवि सी ते अनीता दा इन्ना असर होया कि ओह नाटककार बन गया, है ना जी? बिल्कुल, एक कवि नूं नाटककार बना दिता अनीता ने। सो मैं ए उहना सारे वेलिया दा वैसे तां मैं गवाह हां, है ना? तुहानूं पुछ के तां विआह होया सी भाजी। हाँ बिल्कुल बिल्कुल, हाँ मैनूं पुछिया सी कि मुंडा चंगा, मैं कहा बहुत चंगा है, विआह कर लै। कई तरह एडे चंगे वाली गल जिहड़ी मैं शब्दीश कोलों भी पुछांगा बाद विच। नहीं मतलब कि चंगा कि वह पूरी तरह नाल बैक स्टेज पूरी तरह नाल हेल्प करदे आ, ऑन स्टेज मैनूं धक्के नाल लैके जाणा पैंदा, जद कि वह कर सकदे ने। अनीता तुसीं बहुत तरह दे नाटककारां दे नाटक कीते, शब्दीश हुणां दे लिखे हुए भी लगभग सारे तुसीं कीते नाटक जिहड़े, और मैं इहदी इह जिहड़ा डिफरेंस है कि इक तुहानूं घरों स्क्रिप्ट मिल जाती है और बतौर नाटककार तुसीं शब्दीश कोलों चेंजेस भी करवा लैंदे होवोगे उस नाटक दे विच, इत्थे आ सीन दे इहदी मैनूं लोड़ नहीं है, इह मैं कट दियां, मैं बिना पुछे भी कट दिंदी होएगी तू, है ना? शब्दीश नूं शब्दीश बाद च वेखदा होगा भी इह ते मेरा सीन किधर गया इहदे विचों, है ना? सो मैं इह कि उह जिहड़े दूजे नाटककारां दे नाटक ते शब्दीश हुणां दे बतौर नाटककार जिहड़े नाटक है, तुसीं जदों इहनां दोवां दी चोण करनी होवे मापदंड होंगे कि मैं ए पहला कर ला या ए पति दा लिखा हुआ नाटक पहले कर ला? भाजी मैनू व्याह तो बाद सच्ची मुची मेरे लिए बड़ी खुशी वाली गल है कि तुसी मैनू सही बंदा दिता है। एज राइटर मेरे को शब्दीश है, और जे कोई कहानी पढ़ते हैं जां जे कोई नाटक पढ़ते हैं तो उहदे विच भी पूरी तरह नाल उहनां दा सहयोग हुंदा है। और जे मैं कहां कि शब्दीश नूं कहां कि इस इशू दे उत्ते नाटक लिख के दिओ जां इह खुद भी कुछ इस तरह दा क्रिएट कर लैन तां उहदे विच मैनूं कट्टण वड्डण दी पूरी तरह नाल आजादी है, कोई प्रॉब्लम नहीं है, मैं कट लैनी हां। लेकिन कटदे भी असीं डिस्कस करके ही हां, क्योंकि जिन्नी देर तक असीं मैं एज राइटर हो की कहना चाहुंदे ने तां जे मैं कट देंगी एज डायरैक्टर तां मैनूं लगेगा कि कुछ कितें मैं राइटर नाल धक्का कर रही हां, ਤਾਂ ਉਹ ਧੱਕਾ ਨੀ ਮੈਂ ਕਰਨਾ ਚਾਹੁੰਦੀ। ਐਜ਼ ਰਾਈਟਰ ਕਈ ਵਾਰੀ ਕਿਉਂਕਿ ਜਦੋਂ ਤੁਸੀਂ ਸਕ੍ਰਿਪਟ ਪੜ੍ਹਦੇ ਹੋ ਐਜ਼ ਡਾਇਰੈਕਟਰ ਜਾਂ ਐਜ਼ ਅਦਾਕਾਰ ਤਾਂ ਤੁਸੀਂ ਕਹਿ ਸਕਦੇ ਹੋ ਕਿ ਮੈਨੂੰ ਆਹ ਚੀਜ਼ ਨਹੀਂ ਚਾਹੀਦੀ। ਰਾਈਟਰ ਕਹੇਗਾ ਕਿ ਮੈਨੂੰ ਮੈਂ ਇਸ ਕਨਸੈਪਟ ਨੂੰ ਇਹ ਸੋਚ ਕੇ ਲਿਖਿਆ, ਦੈਨ ਸਾਡੀ ਡਿਸਕਸ਼ਨ ਕਈ ਵਾਰੀ ਹੁੰਦੀ ਆ, ਕਈ ਵਾਰੀ ਮੈਂ ਸਹਿਮਤ ਵੀ ਹੁੰਦੀ ਹੈ ਕਿ ਕਈ ਵਾਰੀ ਗੱਲ ਦਿਮਾਗ 'ਚ ਨਹੀਂ ਰਹਿੰਦੀ ਤੁਹਾਡੇ ਉਹ ਚੀਜ਼ ਜੋ ਤੁਸੀਂ ਪਰਫੋਰਮ ਕਰਨੀ ਹੈ, ਤੇ ਕਈ ਵਾਰੀ ਕੁਛ ਐਜ਼ ਜ਼ਿਆਦਾ ਵੀ ਲਿਖਿਆ ਜਾਂਦਾ ਜਿਹਨੂੰ ਮੈਂ ਐਡਿਟ ਈਜ਼ੀਲੀ ਕਰ ਦਿੰਦੀ ਹਾਂ, ਔਰ ਸਾਡਾ ਸਹਿਮਤੀ ਨਾਲ ਹੀ ਹੁੰਦਾ, ਬੈਠ ਕੇ ਡਿਸਕਸ ਕਰਦੇ ਹਾਂ ਦਿਨ ਰਾਤ, ਸਕ੍ਰਿਪਟਾਂ ਦੇ ਉੱਤੇ ਕੰਮ ਹੁੰਦਾ ਜਾਂ ਨਾਟਕਾਂ ਦੀਆਂ ਹੀ ਗੱਲਾਂ ਹੁੰਦੀਆਂ ਨੇ, ਸੋ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ। ਪਰ ਜਦੋਂ ਕਿਸੇ ਹੋਰ ਰਾਈਟਰ ਦਾ ਅਸੀਂ ਕੁਛ ਕੰਮ ਕਰਨਾ ਹੁੰਦਾ ਤਾਂ ਉਦੋਂ ਵੀ ਅਸੀਂ ਡਿਸਕਸ ਤਾਂ ਕਰਦੇ ਹਾਂ, ਪਰ ਅਸੀਂ ਕਿਸੇ ਰਾਈਟਰ ਨੂੰ ਜੇ ਤੁਸੀਂ ਕਟਿੰਗ ਕਰਨੀ ਹੈ ਤਾਂ ਉਹਦੀ ਸੋਚ ਸਮਝ ਕੇ ਕਰਨੀ ਪੈਣੀ ਹੈ। ਜਿਸ ਤਰ੍ਹਾਂ ਅਸੀਂ ਆਪਣਾ ਪਲੇ ਕੀਤਾ ਸੀਗਾ ਕੀ ਨਾਮ ਸੀਗਾ, ਵਕਤ ਤੈਨੂੰ ਸਲਾਮ, ਮਰਾਠੀ ਨਾਟਕ ਸੀਗਾ, ਤੇ ਉਸ ਉਹ ਨਾਟਕ ਅਸੀਂ ਪੜਿਆ ਹੋਇਆ ਸੀਗਾ, ਸਕ੍ਰਿਪਟ ਹੈਗੀ ਸੀ, ਪਰ ਅਸੀਂ ਉਹਨੂੰ ਸਕ੍ਰਿਪਟ ਨੂੰ ਪੂਰੀ ਤਰ੍ਹਾਂ ਨਾਲ ਚੇਂਜ ਕਰਕੇ, ਕਿਉਂਕਿ ਬਹੁਤ ਪੁਰਾਣੀ ਸਕ੍ਰਿਪਟ ਸੀਗੀ ਬਹੁਤ ਜ਼ਿਆਦਾ, ਤੇ ਪੂਰੀ ਤਰ੍ਹਾਂ ਨਾਲ ਚੇਂਜ ਕਰਨਾ ਸੀਗਾ, ਤਾਂ ਫਿਰ ਉਹ ਮੈਨੂੰ ਸ਼ਬਦੀਸ਼ ਦਾ ਹੀ ਸਹਾਰਾ ਲੈਣਾ ਪਿਆ, ਉਹਨਾਂ ਨੇ ਉਹ ਗੱਲਬਾਤ ਕਰਕੇ ਪ੍ਰੋਪਰ ਤਰੀਕੇ ਨਾਲ ਉਹਨੂੰ ਮੈਨੇਜ ਕਰ ਲਿਆ। ਸੋ ਇਹ ਐਜ਼ ਰਾਈਟਰ ਮੇਰੇ ਕੋਲ ਬੈਠੇ ਹੋਏ ਨੇ ਸ਼ਬਦੀਸ਼, ਇਸ ਕਰਕੇ ਕਾਫੀ ਕੁਛ ਸੌਖਾ ਹੋ ਜਾਂਦਾ ਮੇਰੇ ਲਈ। ਅਭਿਨੇਤਰੀ ਦੇ ਤੌਰ ਤੇ ਤੁਸੀਂ ਬੀਬੀ ਗੁਲਾਬ ਕੌਰ ਦਾ ਰੋਲ ਵੀ ਕੀਤਾ,
ਤੁਸੀਂ ਲੋਹਾ ਕੁੱਟ ਦੀ ਸੰਤੀ ਦਾ ਰੋਲ ਵੀ ਕੀਤਾ ਹੈਨਾ, ਤੁਸੀਂ ਬੇਗਮੋ ਦੀ ਧੀ ਵੀ ਕੀਤਾ, ਸੋ ਏਦਾਂ ਦੇ ਨਟੀ ਵਿਨੋਦਨੀ ਵਾਲਾ ਕਿਰਦਾਰ ਵੀ ਕੀਤਾ ਤੁਸੀਂ, ਏਦਾਂ ਦੇ ਬੜੇ ਡਿਫਰੈਂਟ ਕਿਰਦਾਰ ਜਿਹੜੇ ਨਿਭਾਏ ਆ ਸਟੇਜ ਦੇ ਉੱਤੇ। ਚਿੜੀ ਦੀ ਅੰਬਰ ਵੱਲ ਉਡਾਣ ਵਾਲਾ ਸੋਲੋ ਵੀ ਹੈ, ਤੁਹਾਡੇ ਕੋਲ ਮੁਖਤਾਰਾ ਮਾਈ ਵਾਲਾ ਰੋਲ ਵੀ ਕੀਤਾ। ਮੈਂ ਇਹ ਜਾਣਨਾ ਚਾਹੁੰਦਾ ਕਿ ਕਿਹੜਾ ਪਾਤਰ ਹੈ ਜਿਹੜਾ ਬਹੁਤ ਜ਼ਿਆਦਾ ਇਹ ਕਰੈਕਟਰ ਦਿਲ ਦੇ ਕਰੀਬ ਹੈ, ਤੇ ਕਿਉਂ ਹੈ ਭਲਾ ਉਹ ਦਿਲ ਦੇ ਕਰੀਬ? ਬਹੁਤ ਔਖਾ ਸਵਾਲ ਹੈ ਭਾਜੀ, ਔਖਾ ਕਰਕੇ ਜਵਾਬ ਦੇ ਦੇ। ਗੁਲਾਬ, ਕਿਉਂਕਿ ਜਦੋਂ ਗੁਲਾਬ ਕੌਰ ਰੋਲ ਕੀਤਾ ਸੀਗਾ ਮੈਂ, ਤਾਂ ਮੈਨੂੰ ਇਹ ਸੀ ਮੈਨੂੰ ਤੁਹਾਡੀ ਨਿਰਦੇਸ਼ਨਾ ਚ ਕੰਮ ਕਰਨ ਦਾ ਮੌਕਾ ਮਿਲਿਆ, ਔਰ ਮੇਰੇ ਲਈ ਵੀ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਸੀਗੀ ਕਿ ਭਾਜੀ ਨਾਲ ਕੰਮ ਕਰਦੇ ਹੋਏ ਅਲੱਗ ਅਲੱਗ ਨਿਰਦੇਸ਼ਕਾਂ ਤੱਕ ਪਹੁੰਚੀ ਹਾਂ ਮੈਂ। ਤੇ ਉਹ ਰਿਹਰਸਲ ਦਾ ਜਿਹੜਾ ਪ੍ਰੋਸੈਸ ਸੀਗਾ ਮੈਨੂੰ ਅੱਜ ਵੀ ਯਾਦ ਹੈ, ਜਿਹੜਾ ਰਾਤਾਂ ਨੂੰ ਅਸੀਂ ਸ਼ੋਅ ਕਰਕੇ ਆਉਣਾ ਤੇ ਅੱਧੀ ਅੱਧੀ ਰਾਤ ਤੱਕ ਰਿਹਰਸਲਾਂ ਹੋਣੀਆਂ ਉਹਦੀਆਂ, ਰਾਤ ਦੇ 2-2 ਵੱਜ ਜਾਂਦੇ ਹੁੰਦੇ ਸੀ ਸਟੇਜ ਦੇ ਉੱਤੇ ਕੰਮ ਕਰਦੇ ਹੋਏ, ਪਰ ਉਸ ਨਾਟਕ ਨੇ ਮੈਨੂੰ ਇੱਕ ਬਹੁਤ ਵੱਡੀ ਪਹਿਚਾਣ ਦਿੱਤੀ ਹੈ। ਜਦੋਂ ਵੀ ਮੈਂ ਜਲੰਧਰ ਜਾਂਦੀ ਹਾਂ ਤਾਂ ਮੈਨੂੰ ਇਹੀ ਕਿਹਾ ਜਾਂਦਾ, ਆ ਗਈ ਹੈ ਗੁਲਾਬੋ, ਆ ਲਓ ਜੀ ਗੁਲਾਬ ਕੌਰ ਆ ਗਈ ਹੈ, ਗੁਲਾਬ ਕੌਰ ਨਾਲ ਗੱਲ ਕਰ ਲਓ। ਸੋ ਗੁਲਾਬ ਕੌਰ ਦਾ ਕਿਰਦਾਰ ਕਰਕੇ ਜੋ ਮੈਨੂੰ ਪਿਆਰ ਮਿਲਿਆ, ਜੋ ਸਤਿਕਾਰ ਮਿਲਿਆ ਦੇਸ਼ ਭਗਤ ਹਾਲ ਚੋਂ, ਪੰਜਾਬ ਦੇ ਪਿੰਡਾਂ ਦੇ ਦਰਸ਼ਕਾਂ ਦੇ ਵਿੱਚੋਂ, ਮੈਨੂੰ ਬਹੁਤ ਚੰਗਾ ਲੱਗਦਾ, ਉਹ ਵੀ ਮੇਰੇ ਬਹੁਤ ਦਿਲ ਦੇ ਕਰੀਬ ਹੈ। ਨਾਟਕ ਸਾਰੇ ਚੰਗੇ ਲੱਗਦੇ ਹੁੰਦੇ ਨੇ, ਪਰ ਜੇ ਮੈਂ ਕਹਾਂ ਕਿ ਮੈਂ ਭਾਜੀ ਜਦੋਂ ਨਟੀ ਵਿਨੋਦਨੀ ਨਾਟਕ ਪੜਿਆ ਸੀ ਨਾ, ਤਾਂ ਮੇਰੇ ਸੱਚਮੁੱਚ ਰੋਂਗਟੇ ਖੜੇ ਹੋ ਗਏ ਸੀਗੇ ਕਿ ਇਹ ਸੋਚ ਕੇ ਕਿ 1874 ਦੇ ਵਿੱਚ ਕੋਈ ਔਰਤ ਇੰਨੀ ਇੰਨੇ ਦਿਲ ਦਿਮਾਗ ਨਾਲ ਮਤਲਬ ਥੀਏਟਰ ਦੇ ਵਿੱਚ ਜੁੜ ਗਈ ਔਰ 12 ਸਾਲ ਕੰਮ ਕੀਤਾ ਤੇ ਛੱਡ ਗਈ, ਮਤਲਬ ਕਿੱਡੀ ਵੱਡੀ ਤ੍ਰਾਸਦੀ ਹੈ ਉਸ ਔਰਤ ਦੀ, ਮੈਂ ਪੜ੍ਹ ਕੇ ਹੈਰਾਨ ਹੋ ਗਈ ਸੀ। ਔਰ ਜਦੋਂ ਮੈਂ ਸਕ੍ਰਿਪਟ ਲਈ ਸੀ, ਕਿਤਾਬ ਜਦੋਂ ਮੈਂ ਖਰੀਦੀ ਸੀ, ਤਾਂ ਭਾਜੀ ਨਾਲ ਜਾਂਦੇ ਹੁੰਦੇ ਸੀ ਆਪਣਾ ਉਸ ਜਗ੍ਹਾ ਤੇ ਚੇਤਨਾ ਪ੍ਰਕਾਸ਼ਨ ਦੇ ਵਿੱਚੋਂ ਲਈ ਸੀ ਮੈਂ ਕਿਤਾਬ, ਤਾਂ ਮੈਂ ਲਈ ਸੀ। ਮੈਂ ਕਲਾਸੀਕਲ ਡਾਂਸ ਨੂੰ ਬਹੁਤ ਪਿਆਰ ਕਰਦੀ ਹਾਂ, ਕਿਉਂਕਿ ਬਚਪਨ ਦੇ ਵਿੱਚ ਮੇਰੀ ਇੱਛਾ ਸੀਗੀ ਕਿ ਮੈਂ ਕਲਾਸੀਕਲ ਡਾਂਸਰ ਬਣਨਾ ਚਾਹੁੰਦੀ ਹਾਂ ਤੇ ਡਾਂਸ ਦੀ ਟੀਚਰ ਬਣਾਂਗੀ, ਤੇ ਮੈਂ 5th class ਦੇ ਵਿੱਚ ਹੀ ਕਲਾਸੀਕਲ ਡਾਂਸ ਸ਼ੁਰੂ ਕਰ ਦਿੱਤਾ ਸੀਗਾ। ਔਰ ਮੈਂ ਉੱਥੋਂ ਕਿਤਾਬ ਇਹ ਸੋਚ ਕੇ ਚੱਕੀ ਵੀ ਸ਼ਾਇਦ ਕਿਸੇ ਡਾਂਸਰ ਦੀ ਲਾਈਫ ਬਾਰੇ ਹੈ ਜਾਂ ਕਿਸੇ ਡਾਂਸਰ ਦੀ ਗੱਲਬਾਤ ਹੋਏਗੀ ਉਹਦੇ ਵਿੱਚ। ਜਦੋਂ ਕਿਤਾਬ ਪੜ੍ਹੀ ਤਾਂ ਬਹੁਤ ਮੈਨੂੰ ਮਤਲਬ ਲੱਗਿਆ ਕਿ ਮੈਂ, ਮੇਰਾ ਦਿਲ ਕੀਤਾ ਕਿ ਮੈਂ ਇਸ ਨਾਟਕ ਨੂੰ ਕਰਨਾ ਚਾਹੁੰਦੀ ਹਾਂ। ਤੁਹਾਨੂੰ ਯਾਦ ਹੋਏਗਾ ਮੈਂ ਤੁਹਾਡੇ ਵੀ ਬਹੁਤ ਮਗਰ ਪਈ ਸੀਗੀ ਵੀ ਭਾਜੀ ਮੈਂ ਕਰਨਾ, ਮੈਂ ਕਿਸੇ ਤਰੀਕੇ ਇਹਨੂੰ ਕਰਨਾ, ਔਰ ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹੁੰਦੀ ਸੀ ਵੀ ਮਰਨ ਤੋਂ ਪਹਿਲਾਂ ਮੈਂ ਆਹ ਰੋਲ ਕਰ ਲਵਾਂ ਫਿਰ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ, ਪਰ ਮੈਨੂੰ ਮੇਰੇ ਤਾਂ ਦਿਲ ਦੇ ਕਰੀਬ ਨਟੀ ਵਿਨੋਦਨੀ ਹੈ। ਇਸ ਕਰਕੇ ਵੀ ਕਿ ਇੰਨੇ ਸਾਲ ਪਹਿਲਾਂ ਇੱਕ ਔਰਤ ਥੀਏਟਰ ਨੂੰ ਇੰਨਾ ਪਿਆਰ ਕਰਦੀ ਸੀ, ਤੇ ਜੇ ਮੈਂ ਅੱਜ ਦੀ ਸਿਚੁਏਸ਼ਨ ਦੇਖਾਂ ਭਾਜੀ, ਅੱਜ ਵੀ ਕੁੜੀਆਂ ਸਵਾਲ ਕਰਦੀਆਂ ਨੇ ਕਿ ਅਸੀਂ ਥੀਏਟਰ ਦੇ ਵਿੱਚ ਆਉਣਾ ਚਾਹੁੰਦੇ ਹਾਂ ਪਰ ਸਾਡੇ ਪੇਰੈਂਟਸ ਨਹੀਂ ਆਉਣ ਦਿੰਦੇ, ਉਹ ਇਹੀ ਕਹਿੰਦੇ ਨੇ ਕਿ ਨਹੀਂ ਬੇਟਾ ਇਹ ਫੀਲਡ ਸੇਫ ਨਹੀਂ ਹੈ, ਚਾਹੇ ਉਹ ਫਿਲਮੀ ਦੁਨੀਆ ਹੋਵੇ ਤੇ ਚਾਹੇ ਉਹ ਰੰਗਮੰਚ ਹੋਵੇ, ਇਹ ਫੀਲਡ ਸੇਫ ਨਹੀਂ ਹੈ। ਤੇ ਮੇਰਾ ਸਵਾਲ ਇਹੀ ਹੁੰਦਾ ਕਿ ਅਸੀਂ ਸੇਫ ਤਾਂ ਕਿਤੇ ਵੀ ਨਹੀਂ ਹੈਗੇ, ਅਸੀਂ ਸੇਫ ਤਾਂ ਆਪਣੇ ਘਰਾਂ ਦੇ ਵਿੱਚ ਵੀ ਨਹੀਂ ਹੈ ਅੱਜ ਦੀ ਡੇਟ ਦੇ ਵਿੱਚ, ਤਾਂ ਕੀ ਅਸੀਂ ਕੰਮ ਕਰਨਾ ਛੱਡ ਦਈਏ, ਕੀ ਕਰੀਏ ਅਸੀਂ? ਮਤਲਬ ਇਹ ਥੋੜੀ ਹੈ ਕਿ ਜੇ ਸੇਫ ਨਹੀਂ ਹੈ ਤਾਂ ਘਰਾਂ ਚ ਵੜ ਕੇ ਬੰਦ ਹੋ ਕੇ ਬੈਠ ਜਾਓ, ਸਿਰਫ ਰੋਟੀ ਪਾਣੀ ਬਣਾਓ, ਘਰ ਦੇ ਵਿੱਚ ਵਿਆਹ ਕਰ ਦਿਓ, ਬੱਚੇ ਪੈਦਾ ਕਰ ਦਿਓ, ਫਿਰ ਦੁਬਾਰਾ ਉਸੇ ਤਰ੍ਹਾਂ ਘਰ ਦੇ ਝਾੜੂ ਪੋਚੇ ਕਰੋ, ਭਾਂਡੇ ਮਾਂਜੋ, ਘਰ ਦੇ ਕੰਮ ਕਰੋ, ਬਸ ਇੰਨੇ ਕੁ ਘਰ ਦੇ ਵਿੱਚ ਰਹਿਣ ਚੁੱਕੇ ਅਸੀਂ। ਸੋ ਉਹ ਸਵਾਲ ਬਹੁਤ ਤਕਲੀਫ ਦੇ ਨੇ, ਤੇ ਮੈਂ ਅੱਜ ਵੀ ਕਹਿੰਦੀ ਹਾਂ ਕਿ ਥੀਏਟਰ ਦੀ ਦੁਨੀਆ ਦੇ ਵਿੱਚ ਮੈਂ ਅੱਜ ਵੀ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕੁੜੀਆਂ ਨੂੰ ਵੱਧ ਤੋਂ ਵੱਧ ਤਿਆਰ ਕਰਾਂ, ਚਾਹੇ ਉਹ ਯੂਥ ਫੈਸਟੀਵਲ ਹੋਵੇ, ਚਾਹੇ ਕਿਸੇ ਕਾਲਜ ਦੇ ਵਿੱਚ ਵੈਸੇ ਕੰਮ ਕਰਨਾ ਹੋਵੇ। ਤੇ ਹੁਣ ਤਾਂ ਭਾਜੀ ਮੇਰੇ ਕੋਲ ਇੱਕ ਪ੍ਰੋਸੈਸ ਹੈ, ਮੈਂ ਸਕੂਲ ਜਦੋਂ ਦਾ ਖੋਲਿਆ ਮੇਰੇ ਕੋਲ ਬਹੁਤ ਐਕਸਪੈਰੀਮੈਂਟ ਕਰਨ ਲਈ ਹੈ, ਤੇ ਇਸ ਕਰਕੇ ਮੈਂ ਉੱਥੇ ਨਟੀ ਵਿਨੋਦਨੀ ਦੀ ਹੀ ਨਾਟਕ ਦੀ ਹੀ ਫੋਟੋ ਲਗਾ ਰੱਖੀ ਹੈ ਉੱਥੇ, ਕਿਉਂਕਿ ਨਟੀ ਵਿਨੋਦਨੀ ਇੱਕ ਬਹੁਤ ਵੱਡਾ ਕਿਰਦਾਰ ਸੀਗਾ, ਬਹੁਤ ਮੈਂ ਸੈਲੂਟ ਕਰਦੀ ਹਾਂ ਉਸਨੂੰ। ਜਦੋਂ ਮੈਂ ਕਲਕੱਤੇ ਸੁਦੇਸ਼ ਜੀ ਨਾਲ ਪਲੇ ਕਰਨ ਗਈ ਸੀ ਭਾਜੀ, ਤਾਂ ਸਾਰੇ ਟੀਮ ਵਾਲੇ ਬੱਚੇ ਜਿਹੜੇ ਪਲੇ ਤੋਂ ਬਾਅਦ ਇੱਕ ਦਿਨ ਹੀ ਸੀ ਸਾਡੇ ਕੋਲੇ, ਉਹ ਜਾਣਾ ਚਾਹੁੰਦੇ ਸੀਗੇ ਘੁੰਮਣ ਫਿਰਨ ਵਾਸਤੇ, ਮਾਰਕੀਟ ਵਗੈਰਾ ਸਾਰਾ ਦੇਖਣਾ ਚਾਹੁੰਦੇ ਸੀ, ਮੰਦਿਰ ਬਹੁਤ ਨੇ ਉੱਥੇ, ਉੱਥੇ ਜਾਣਾ ਚਾਹੁੰਦੇ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਜੀ ਮੈਨੂੰ ਤਾਂ ਕੋਈ ਦੱਸ ਦਿਓ, ਕੋਈ ਗਾਈਡੈਂਸ ਦੇ ਦਿਓ, ਕੋਈ ਮੈਨੂੰ ਵੀ ਮੈਂ ਨਟੀ ਵਿਨੋਦਨੀ ਦੇ ਘਰ ਤੱਕ ਕਿਵੇਂ ਪਹੁੰਚ ਸਕਦੀ ਹਾਂ, ਮੈਂ ਤਾਂ ਉੱਥੇ ਜਾਣਾ ਚਾਹੁੰਦੀ ਹਾਂ, ਮੇਰਾ ਤਾਂ ਉਹੀ ਮੰਦਿਰ ਮਸਜਿਦ ਗੁਰਦੁਆਰਾ ਮੇਰਾ ਤਾਂ ਉਹੀ ਹੈ। ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਰੰਗਮੰਚ ਜਿਹੜਾ ਮੰਚ ਹੈ
मेरा मंदिर मस्जिद गुरुद्वारा वो ही है सब कुछ। तो मैं उस दिन कल्ली चले गई, मैं बिनोदनी का वो थिएटर देखिया, तो बिनोदनी पहला ही बार नाम पढ़दे सारी मैनू नाटक मेरे दिमाग च आ गया, नाटक का वो सीन मेरे दिमाग च आ गया जिदे विच उहदे नाम ते थिएटर रखन की जदों गल की जाती है तो उन्होंने कहा जाता है कि एक रंडी के नाम के उत्ते थिएटर होएगा, यह किदां हो सकता है। तो अज उहदे नाम के उत्ते उत्ते लाइब्रेरी बनी हुई है, हॉल बनया होया है, बिनोदनी थिएटर लिखिया होया बाहर। तो जदों असीं जिउंदे जी किसी बंदे की कदर नहीं करते तो मरण तो बाद जिनी मर्जी कर लवो उहदा कोई फायदा नहीं, उन्हें कुछ कभी नहीं देखना उन्हें। हाँ सानू जरूर देख के लग्या कि मैं मतलब शुक्र है उहदे नाम के उत्ते अज हैगा, पर फिर भी यह तकलीफ तो है ना, यह तकलीफ वो लैके गई है नाल इस दुनिया तो। सो इस करके बिनोदनी का किरदार मैं लगता होंगे कि, और मैं भाजी मैं एक गल कह, मैं नाटक ना इस नाटक नू कॉन्टिन्यू रखना चाहती हाँ कि चाहे मैं बुढ़ी हो जावा मैं एक टीम तैयार कर दी जाऊंगी अगे दी अगे अगे दी अगे, और ये नाटक 500 साल तक चलता रहे। ये नाटक जो मैं किया सी ना इसलिए मैं उदो दे विच एक बुढ़ी विनोदनी भी बनाई सी ते एक यंग ते एक होर यंग। हाँ। तुसी बहुत रवाया सी मैनू याद है, मैं थे हाँ। यूथ फेस्टिवल दे विच तुसी प्ले कीता सीगा और पहले ही बैल होई सी, मैं सारे जिन्हें भी स्रोते सुन रहे हैं जो देख रहे मैं दस दिया, पहली बैल होई सीगी तो मेरे आंसू टपक पे सीगे। ओह माय गॉड मैं इनू खेडना चाहती सी, उदो मैं नहीं सी खेडिया प्ले नू, पर जो ज्यो ही प्ले खत्म होया तो वह पूरे नाटक दे विच असी रो रो के उस नाटक नू देखिया मैं। कुछ वक्रा ही अलग हुई है, पर प्रोडक्शन मैनू याद अज भी मेरे सीन दिमाग चाहे शीशे और पांच नटियां और कमाल दी प्रोडक्शन सी। चलो ग्रेट अनीता, साडे नाल बहुत सारे दोस्त जुड़े हुए आ, नाटककार भी अदाकार भी लेखक भी, और डॉक्टर दविंदर कुमार, जगजीत सरीन उरी, किरण शब्दीश जी, अमर कोलिया ने, गुरतेज मान है, होर किंगरा साहब ने। कोई दोस्त अनीता नूं कोई सवाल उहदे सफर बारे, उहदी अदाकारी बारे, उहदे ग्रुप बारे तुसीं गल्लां सुणियां, डॉक्टर एस पी सिंह उरी साडे नाल जुड़े हुए ने, और कोई इस तरह का सवाल अनीता वास्ते तुहाडे कोलों, थिएटर वाले बहुत सारे दोस्त ने जिहड़े। शब्दीश तुसीं कुछ पुछना चाहुंदे अनीता नूं, साडे सामने पुछ लो जिहड़ी गल तुसीं घर च नहीं पुछ सकदे, हुण मौका है पुछो पुछो जी। हां शब्दीश उरी नजर आ रहे, हाँ जी शब्दीश तुसी कोई सवाल पूछना जी। सवाल ते मैं की पूछना, सवाल ते असी रोज करदे हां कि मीडिया नूं पुछदे हैं। मैं सिर्फ पहली गल कहनी है कि बहुत लोकां नूं लगदा कि कवि नहीं रहा नाटककार हो गया, कवि ते मैं हमेशा ही हां, हमेशा ही रहना। बिल्कुल बिल्कुल, इहदा बहाने नाल मैनूं नाटक जरूर मिल गया। हां नाटक ते कविता दा ब्याह होया, कविता मैं पहला विची होण गिया, किन्ने सारे मैं नाटकां दे गीत ही लिखदा रहना। मेरे लिए बहुत सारे गीत लिखे मेरे नाटकां लई, शब्दीश कह सकदे कि मैं कविता छड्डी है। हां ते बिल्कुल नहीं, मैं जे उस गल वल ते आउणा सी कि मेरी पसंद दा गीत तां शब्दीश ने जदों मैं ओ साडी गली विचों गाउंदा गाउंदा लंघ जोगिया, कमाल दा गीत है शब्दीश ਉਹ ਤੁਹਾਡਾ ਜਿਹੜਾ। ਉਹ ਮੈਂ ਹਮੇਸ਼ਾ ਉਹ ਮੇ ਉਹਦੀ ਧੁਨ ਜਿਹੜੀ ਹੈ ਨਾ, ਕਿਉਂਕਿ ਉਹ ਮੈਂ ਹੀ ਗੁਣਗੁਣਾਉਂਦਾ ਰਹਿੰਦਾ ਵਾਂ, ਉਹ ਮੇਰੇ ਦੋ ਨਾਟਕਾਂ ਦਾ ਹਿੱਸਾ ਬਣਿਆ ਉਹ ਗੀਤ ਜਿਹੜਾ, ਉਹ ਹਾਲੇ ਦੋਨੋਂ ਨਾਟਕ ਅਲੱਗ ਅਲੱਗ ਸੀਗੇ ਪਰ ਉਹ ਗੀਤ ਸ਼ਬਦੀਸ਼ ਨੇ ਕਿਸੇ ਨਾਟਕ ਲਈ ਨਹੀਂ ਸੀ ਲਿਖਿਆ, ਪਰ ਉਹ ਗੀਤ ਜਿਹੜਾ ਫਿਰ ਵੀ ਮੇਰੇ ਨਾਟਕਾਂ ਦਾ ਹਿੱਸਾ ਬਣਿਆ। ਸ਼ਬਦੀਸ਼ ਨੇ ਮੇਰੇ ਨਾਟਕ ਕਿਸ ਠੱਗ ਨੇ ਲੁੱਟਿਆ ਸ਼ਹਿਰ ਮੇਰਾ ਲਈ ਜਦੋਂ ਗੀਤ ਲਿਖੇ, ਸਾਡੇ ਜਿਹੜੇ ਸਿੰਗਰ ਹੈ ਲੋਪੋ ਕੇ ਬ੍ਰਦਰਸ, ਉਹਨਾਂ ਨੇ ਉਹ ਗੀਤ ਜਿਹੜਿਆ ਉਹ ਗੀਤ ਉਹ ਵੈਸੇ ਵੀ ਸਟੇਜਾਂ ਤੇ ਗਾ ਦਿੰਦੇ ਆ, ਉਹ ਕਹਿੰਦੇ ਜੀ ਅਸੀਂ ਅਮੈਰੀਕਾ ਗਏ ਅਸੀਂ ਉਹਨਾਂ ਨੂੰ ਸੁਣਾਏ ਤੇ ਫਿਰ ਉਹ ਹਰ ਮਹਿਫਿਲ ਚ ਉਹ ਗੀਤ ਸੁਣਨ ਲੱਗ ਪਏ, ਉਹ ਕਹਿੰਦੇ ਉਹ ਗੀਤ ਸੁਣਾਓ ਤੁਸੀਂ। ਸੋ ਸ਼ਬਦੀਸ਼ ਦੇ ਜਿਹੜੇ ਗੀਤ ਹੈ ਨਾਟਕੀ ਗੀਤ
ਉਹ ਮੈਂ ਸਮਝਦਾ ਜਿਵੇਂ ਸ਼ਬਦੀਸ਼ ਨੇ ਸੌਂਕਣ ਪਲੇ ਵਾਸਤੇ ਹੁਣ ਥੋੜੀਆਂ ਗੱਲਾਂ ਆਪਾਂ ਸ਼ਬਦੀਸ਼ ਦੀ ਤਾਰੀਫ ਕਰੀਏ ਬਹੁਤ ਸਾਰੀ ਤਾਰੀਫ ਦੇ ਕਾਰਨ ਜਿਹੜੇ ਸਵਾਲ ਹੈ ਤਾਂ ਜੀ ਆਉਣੇ ਨੇ ਦੋਸਤਾਂ ਦੇ ਵਾਰਾਂ ਤੇ ਮੇਰੀ ਤਾਰੀਫ ਤਾਂ ਮੈਂ ਹੁਣ ਇੰਨੀ ਗੱਲ ਤੇ ਕਰ ਹੀ ਲਵਾਂ ਆਪਣੇ ਹਿੱਸੇ ਦੀ ਕਿ ਜਿਹੜੇ ਸੌਂਕਣ ਦੇ ਗੀਤ ਤੇ ਇੱਕ ਅਜੇ ਸਕ੍ਰਿਪਟ ਸ਼ਬਦੀਸ਼ ਕੋਲ ਮੇਰੀ ਪਈ ਹੈ ਜਿਹਦੇ ਗੀਤ ਲਿਖ ਰਹੇ ਆ ਸੋ ਸ਼ਬਦੀਸ਼ ਤੁਸੀਂ ਨੋ ਡਾਊਟ ਕਿ ਤੁਸੀਂ ਨਾਟਕ ਵੀ ਲਿਖੋਗੇ ਜਿਹੜਾ ਲਿਖਦੇ ਹੋ ਤੇ ਉਹ ਵੀ ਕਾਵਕਤਾ ਵਾਲਾ ਹੁੰਦਾ ਉੱਚੇ ਤੁਸੀਂ ਤੁਹਾਡੇ ਡਾਇਲੌਗ ਦੇ ਵਿੱਚ ਜਿਹੜੀ ਉਹ ਕਾਵਕਤਾ ਦਾ ਮਹਾਂਦਰਾ ਹਮੇਸ਼ਾ ਰਹਿੰਦਾ ਵਾ ਸੋ ਦੋਸਤੋ ਕੋਈ ਹੋਰ ਸਵਾਲ ਤੁਸੀਂ ਸੁਰਿੰਦਰ ਕੁਮਾਰ ਜੀ ਪੁੱਛਣਾ ਚਾਹ ਰਹੇ ਕੁਝ ਜੀ ਅਨੀਤਾ ਸ਼ਬਦੀਸ਼ ਹੁਣੀ ਬਹੁਤ ਹੀ ਮਿੱਠੀਆਂ ਮਿੱਠੀਆਂ ਤੇ ਮਤਲਬ ਸਵਾਦ ਭਰੀਆਂ ਗੱਲਾਂ ਕੀਤੀਆਂ ਆਪਣੇ ਸੰਘਰਸ਼ ਗਾਥਾ ਦੀਆਂ ਜਦ ਤੁਸੀਂ ਕਰਵਾ ਲਈਆਂ ਤਾਂ ਸਾਹਿਬ ਏਦਾਂ ਕਹਿ ਲਈਏ ਮੈਂ ਥੋੜੀ ਜਿਹੀ ਹੋਰ ਐਂਗਲ ਤੋਂ ਗੱਲ ਇੱਦਾਂ ਪੁੱਛਣੀ ਚਾਹੁੰਦਾ ਚਾਹੇ ਤੁਸੀਂ ਜਵਾਬ ਦੇ ਦਿਓ ਜਾਂ ਅਨੀਤਾ ਜੀ ਦੱਸਣ ਦੇਖੋ ਬੇਸਿਕ ਰੰਗਮੰਚ ਦੇ ਵਿੱਚ ਆਪਾਂ ਮੰਨਦੇ ਹਾਂ ਕਿ ਨਾਟਕ ਦੀ ਕਥਾ ਹੈ ਬਟ ਕਥਾ ਜਿਸਨੇ ਅੱਗੇ ਤੁਰਨਾ ਮੰਚ ਦੇ ਉੱਪਰ ਆਉਣਾ ਉਹਦੇ ਵਿੱਚ ਦੋ ਕਲਾਕਾਰ ਜਿਹੜੇ ਆ ਸੁਤੰਤਰ ਤੌਰ ਤੇ ਸਿਰਜਣਾਤਮਕ ਆਪਾਂ ਕਲਾਕਾਰ ਮੰਨਦੇ ਇੱਕ ਨਿਰਦੇਸ਼ਕ ਤੇ ਦੂਸਰਾ ਅਭਿਨੇਤਾ ਅਦਾਕਾਰ ਜਿਹੜਾ ਹੈ ਕਦੀ ਕੋਈ ਇਦਾਂ ਦੀ ਸਿਚੁਏਸ਼ਨ ਆਉਂਦੀ ਆ ਕਿ ਉਸੇ ਹੀ ਇੱਕ ਕਥਾ ਦੀ ਇੰਟਰਪ੍ਰੀਟੇਸ਼ਨ ਅਭਿਨੇਤਾ ਦੀ ਹੋਰ ਹੋ ਜਾਵੇ ਤੇ ਨਿਰਦੇਸ਼ਕ ਦੀ ਕਿਸੇ ਹੋਰ ਹੋ ਜਾਵੇ ਤੇ ਸੁਪਰੀਮ ਕਿਉਂਕਿ ਨਿਰਦੇਸ਼ਕ ਹੁੰਦਾ ਇਸ ਕਰਕੇ ਉਹਦੀ ਮੰਨੀ ਜਾਣੀ ਹੁੰਦੀ ਆ ਤੇ ਅਭਿਨੇਤਾ ਹੋਰ ਵਿਆਖਿਆ ਕਰ ਸਕਣ ਦੇ ਯੋਗ ਹੁੰਦਾ ਹੋਇਆ ਵੀ ਅਭਿਨੇਤਾ ਮਤਲਬ ਨਿਰਦੇਸ਼ਕ ਦੇ ਕਹਿਣ ਦੇ ਮੁਤਾਬਕ ਹੀ ਉਸ ਰੋਲ ਨੂੰ ਭਰੇ ਮਨ ਨਾਲ ਕਰ ਲਵੇ ਜਾਂ ਨਿਰਦੇਸ਼ਕ ਉਹਨਾਂ ਡਿਸਕਸ ਕਰਕੇ ਕੋਈ ਨਵਾਂ ਰਸਤਾ ਲੱਭ ਲਵੇ ਇਦਾਂ ਦੀ ਸਿਚੁਏਸ਼ਨ ਕਦੀ ਇਦਾਂ ਦੀਆਂ ਖੜੀਆਂ ਹੁੰਦੀਆਂ ਅਨੀਤਾ ਵੀ ਇਹਦਾ ਜਵਾਬ ਦੇਗੀ ਮੈਂ ਮੈਨੂੰ ਕਿਉਂਕਿ ਇਮੀਡੀਏਟਲੀ ਇਹਦਾ ਜਵਾਬ ਇਹ ਸਿਚੁਏਸ਼ਨ ਇਹ ਦਵਿੰਦਰ ਜੀ ਮੈਂ ਸਮਝਦਾ ਕਿ ਇਹ ਸਿਚੁਏਸ਼ਨ ਉਦੋਂ ਆਉਂਦੀ ਆ ਜੇਕਰ ਤੁਹਾਡੇ ਕੋਲ ਕੋਈ ਟ੍ਰੇਨਡ ਅਭਿਨੇਤਾ ਹੈ ਜਿਹਨੇ ਟ੍ਰੇਨਿੰਗ ਲਈ ਹੋਈ ਆ ਅਦਾਕਾਰੀ ਦੀ ਉਹਦੇ ਵਿੱਚੋਂ ਕੋਈ ਜੇ ਕਹਿ ਲਓ ਕਿ ਇੰਟੈਲੀਜੈਂਟ ਐਕਟਰ ਹੈ ਪੜ੍ਹਿਆ ਲਿਖਿਆ ਅਭਿਨੇਤਾ ਹੈ ਤੇ ਬਹੁਤੀ ਵਾਰੀ ਅਭਿਨੇਤਾ ਤੇ ਉਹੀ ਕਰ ਦਿੰਦੇ ਜੋ ਨਿਰਦੇਸ਼ਕ ਉਸੇ ਤਰ੍ਹਾਂ ਕਹਿ ਲਓ ਕਿ ਮੱਖੀ ਤੇ ਮੱਖੀ ਮਾਰ ਦਿੰਦੇ ਆ ਜਦੋਂ ਕਿ ਸਾਡੀ ਜਗਿਆਸਾ ਜੇ ਬਤੌਰ ਨਿਰਦੇਸ਼ਕ ਮੇਰੀ ਜਗਿਆਸਾ ਇਹ ਹੁੰਦੀ ਹੈ ਕਿ ਅਭਿਨੇਤਾ ਸਵਾਲ ਕਰੇ ਇਹਦੀਆਂ ਹੋਰ ਲੇਅਰਸ ਇਸ ਕਰੈਕਟਰ ਦੀਆਂ ਜਿਹੜੀਆਂ ਉਹ ਪੇਸ਼ ਕਰੇ ਪਰ ਬਹੁਤ ਸਾਰੇ ਅਭਿਨੇਤਾ ਕਹਿ ਲਓ ਕਿ 99.9% ਅਭਿਨੇਤਾ ਜਿਹੜੇ ਉਹ ਨਹੀਂ ਇੰਨਾ ਸਵਾਲ ਕਰਦੇ ਆ ਨਾ ਕੋਈ ਉਹ ਨਵੀਂ ਇੰਟਰਪ੍ਰੀਟੇਸ਼ਨ ਦਿੰਦੇ ਆ ਪਰ ਇਹ ਹੋਣਾ ਚਾਹੀਦਾ ਕਿਉਂਕਿ ਇਹ ਪ੍ਰੋਸੈਸ ਮੈਂ ਨੈਸ਼ਨਲ ਸਕੂਲ ਆਫ ਡਰਾਮਾ ਦਾ ਪੜ੍ਹਿਆ ਤੇ ਇਸ ਲਈ ਮੈਨੂੰ ਪਤਾ ਕਿ ਅਸੀਂ ਇਹ ਕਰਦੇ ਸੀ ਇਹ ਆਪਣੇ ਟੀਚਰਾਂ ਨੂੰ ਜਿਹੜੇ ਨਿਰਦੇਸ਼ਕ ਸੀ ਅਸੀਂ ਕਹਿੰਦੇ ਸੀ ਕਿ ਅਸੀਂ ਇਸ ਤਰ੍ਹਾਂ ਕਰਕੇ ਦੇਖੀਏ ਤੇ ਸਾਡੇ ਡਾਇਰੈਕਟਰ ਕਹਿੰਦੇ ਹਾਂ ਕਰੋ ਤੁਸੀਂ ਏਦਾਂ ਕਰਕੇ ਦੇਖੋ ਓਕੇ ਦਿਸ ਇਜ ਫਾਈਨ ਤੂੰ ਬਹੁਤ ਅੱਛਾ ਇਹ ਇੰਟਰਪ੍ਰੀਟੇਸ਼ਨ ਨਵੀਂ ਹੈ ਹੁਣ ਇਸ ਤਰ੍ਹਾਂ ਕਰ ਯਾਨੀ ਇਹ ਸਾਡੇ ਡਾਇਰੈਕਟਰ ਤੇ ਐਕਟਰ ਦਾ ਜਿਹੜਾ ਇੱਕ ਰਿਲੇਸ਼ਨ ਸੀ ਮੈਂ ਸਮਝਦਾ ਇਹ ਜਿਹੜਾ ਜਿਹੜੀ ਮੈਂ ਗੱਲ ਪਹਿਲਾਂ ਕਹੀ ਹੈ ਨਾ ਜਿਹੜੀ ਮੈਂ ਓਦਾਂ ਵੀ ਕਹਿੰਦਾ ਰਹਿੰਦਾ ਵਾ ਕਿ ਅੱਜ ਦੇ ਸਮਿਆਂ ਦੇ ਵਿੱਚ ਟ੍ਰੇਨਡ ਇੰਟੈਲੀਜੈਂਟ ਅਭਿਨੇਤਾ ਦੀ ਬਹੁਤ ਲੋੜ ਹੈ ਬਿਲਕੁਲ ਭਾਜੀ ਜਿਹੜੀ ਇਸ ਸਿਚੁਏਸ਼ਨ ਮੇਰੇ ਨਾਲ ਇੱਕ ਵਾਰੀ ਆਈ ਸੀ ਮੈਨੂੰ ਐਗਜੈਕਟ ਕਾਫੀ ਦੇਰ ਹੋ ਗਈ ਇਹ ਮੈਂ ਸ਼ਾਇਦ ਲੋਹਾ ਪੁੱਟ ਦੀ ਗੱਲ ਹੈ ਜਾਂ ਮੈਨੂੰ ਐਗਜੈਕਟ ਸੀ ਪਲੇ ਦਾ ਨਾਮ ਨੀ ਦਿਮਾਗ ਚ ਆ ਰਿਹਾ ਇੱਕ ਸੀਨ ਕਿਹੜਾ ਸੀਗਾ ਬਲ ਦੇ ਟਿੱਬੇ ਦੀ ਗੱਲ ਹੈ ਹਾਂ ਬਲ ਦੇ ਟਿੱਬੇ ਪਲੇ ਦੇ ਵਿੱਚ ਜਿਹੜਾ ਲਾਸਟ ਦੇ ਵਿੱਚ ਇੱਕ ਸੀਨ ਹੈ ਤਾਂ ਉਹਦੇ ਤੇ ਥੋੜੀ ਜਿਹੀ ਗੱਲਬਾਤ ਹੋਈ ਸੀਗੀ ਮੈਂ ਸਿੱਧੀ ਐਗਜ਼ਾਮਪਲ ਤੇ ਆ ਰਹੀ ਹਾਂ ਇਸ ਕਰਕੇ ਗੱਲ ਕਰ ਰਹੀ ਹਾਂ ਜਿਹੜੀ ਦਵਿੰਦਰ ਜੀ ਨੇ ਸਵਾਲ ਕੀਤਾ ਔਰ ਹੋ ਜਾਂਦਾ ਕਈ ਵਾਰੀ ਕਿਉਂਕਿ ਨਿਰਦੇਸ਼ਕ ਦਾ ਇੱਕ ਆਪਣਾ ਵਿਊ ਹੈ ਅਦਾਕਾਰ ਦਾ ਇੱਕ ਆਪਣਾ ਵਿਊ ਹੈ ਅਸੀਂ ਬੇਸ਼ੱਕ ਇੱਕ ਸਾਰੇ ਕਹਿੰਦੇ ਹਾਂ ਕਿ ਅਦਾਕਾਰ ਹੈ ਜਿਹੜਾ ਉਹ ਕਠਪੁਤਲੀ ਹੈ ਨਿਰਦੇਸ਼ਕ ਦੀ ਲੇਕਿਨ ਜਿਹੜਾ ਟ੍ਰੇਨਡ ਐਕਟਰ ਹੈ ਜਿੱਦਾਂ ਭਾਜੀ ਨੇ ਕਿਹਾ ਕਿ ਜਿਹੜਾ ਟ੍ਰੇਨਡ ਐਕਟਰ ਹੈ ਉਹ ਡਿਸਕਸ ਕਰ ਸਕਦਾ ਹੈ ਮੈਂ ਤਾਂ ਆਪਣੇ ਨਵੇਂ ਬੱਚਿਆਂ ਨਾਲ ਵੀ ਡਿਸਕਸ ਕਰਦੀ ਹਾਂ ਭਾਜੀ ਮੈਂ ਜਿਹੜਾ ਇੱਕ ਡਾਇਰੈਕਟਰ ਹੈ ਨਾ ਉਹਨੇ ਇੱਕ ਸਕ੍ਰਿਪਟ ਨੂੰ ਆਪਣੇ ਹਿਸਾਬ ਨਾਲ ਕੰਸੀਵ ਕਰ ਲਿਆ ਐਕਟਰ ਨੇ ਮੰਨ ਲਓ ਕਿਸੇ ਕੋਈ ਆਪਣੇ ਹਿਸਾਬ ਨਾਲ ਕੰਸੀਵ ਕਰ ਲਿਆ ਔਰ ਮੈਨੂੰ ਲੱਗਦਾ ਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ ਸਾਡੇ ਨਾਲੋਂ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਇੱਕ ਹੋਰ ਵਿਧਾ ਨਾਲ ਸੋਚਦੀ ਹੁੰਦੀ ਹੈ ਕੁਛ ਹਨਾ ਤੇ ਉਹ ਕਿਤੇ ਨਾ ਕਿਤੇ ਬੈਠ ਕੇ ਜੇ ਡਿਸਕਸ ਹੋ ਜਾਵੇ ਤਾਂ ਚੰਗੀ ਗੱਲ ਆ ਕੋਈ ਮਾੜੀ ਗੱਲ ਨਹੀਂ ਹੈ ਇਹਦੇ ਵਿੱਚ ਮੈਂ ਸੁਦੇਸ਼ ਜੀ ਨਾਲ ਜਿਹੜਾ ਪਲੇ ਕੀਤਾ ਸੀ ਬਲ ਦੇ ਟਿੱਬੇ ਤਾਂ ਉਹਦੇ ਵਿੱਚ ਐਂਡ ਦੇ ਵਿੱਚ ਉਹਨਾਂ ਨੇ
एंड नू चेंज कीता सीगा कारण के लोकां दा इह कहना सीगा कि नहीं सानू यार तुसी की दिखाउणा चाहुंदे हो नाटकां दे विच, मतलब तुसी लोहा कुट च भी एदां ही संती नू घरों भजा दित्ता है ना, वह फिर लोहा कुट च भी इन्हां ने चेंज कीता कि उहनू वापिस लै आंदा। तो मैं इस गल दे उत्ते सवाल उठाया, मैं कहा भी मेरा नहीं मन मान रहा कि संती वापिस आएगी वह, मतलब इस उहदे विचों। तो ये गल्लां डिस्कशन दे विच निकल आउंदियां ने, कोई वड्डी गल नहीं है। डायरेक्टर दा पॉइंट ऑफ व्यू हो सकता है। तो मैं जदों उहनां नाल सवाल उठाया सीगा, देखो मैं कहा जी, कहिंदे अनीता जी मैनूं लगदा कि आपां रिस्पॉन्स देना लोगों को है ना, कोई मैनूं लगता है कि आपां इदां नहीं इदां कर लईए। और औरत जिहड़ी हैगी है वह किते ना किते बच्चों के वास्ते बड़े सैक्रीफाइस करती है, तो वह वापिस आ गई। हुण यह सवाल है कि मेरा एज एक्टर मेरा दिल कर रहा है कि मैं वापिस नहीं जाना, पर एज डायरैक्टर मैनू ओहदे तो डायरैक्टर वालों इंस्ट्रक्शन ने और मैनू मनना मेरा फर्ज बनता है एज एक्टर। तो वह जरूर असी की मैं उस हिसाब न जो डायरैक्टर ने कहा नैचुरली उन्होंने हिसाब न करना पेगा, पर मैं लगता है कि ये थोड़ा जहा खुल दिले होना चाहिए कि डिस्कस हो गलबात आपस के ताकि कुछ नवा निकल के आ सके। मेरे ख्याल जरूर दविंदर जी अदाकार ये मौका मिलना चाहिए निर्देशक वालों के हाँ जिस तरह तू चाहता पे इस तरह जरा पहले करके दिखा, पहले कर ओनू जस्टिफाई करो उस चीज न, पूरे नाटक की इंटरप्रिटेशन के नाल ओदी इंटरप्रिटेशन जुड़ती है, जेकर वो जुड़ती है तो जरूर करना चाहिए, क्योंकि थिएटर का मकसद मेरे ख्याल यही है, थिएटर दी यही संभावनावां ने। मैं हमेशा कहना ना कि ये थिएटर की दुनिया ही है जिथे हर चीज पॉसीबल है, एवरीथिंग इज पॉसीबल। ये थिएटर ही है जिथे तुसी अग ला सकते हो तो मीह पा सकते हो, कुछ भी हो सकता है, ये थिएटर ही है, इत्थे हर चीज पॉसीबल है। मेरे ख्याल सरीन साहब कुछ कहना चाह रहे हैं, तुसीं कुछ। मैं अनीता जी दे बहुत सारे काम वेख्या, बहुत सारा काम इन्होंने जो गल कही कि नटी विनोदनी, तो नटी विनोदनी है और अनीता ही कर सकती, क्योंकि जो मैं नाटक वेख्या सी, जो मैं नाटक वेख्या सी कला भवन पंजाबी यूनिवर्सिटी दे विच, उदों रात नूं मैं सौ नहीं सी सकदा, इन्ना बेचैन हो गया सी कि साडे समाज विच, क्योंकि मैं 50 साल तो थिएटर कर रहा और बहुत सारिया प्रॉब्लम आईया, लड़कियां साढ़े ग्रुप च आउंदियां सी किवें छड़दियां सी, किवें प्रॉब्लम घरां दे विच आउंदियां नहीं आ, ते लेकिन वह एक हलून दिता कि की पंजाब दे विच भी ऐसा पॉसीबल हो सकता है, वह अनीता कर सकदी, ऐसा महसूस हो रहा सी। दूजी गल के जिहड़ा सवाल दविंदर जी ने किया प्रोफेसर साहब ने कि कलाकार ते निर्देशक, क्योंकि मैं इस भूमिका विच बहुत ज्यादा लंबे लंघिया, अदाकार भी हुंदा सी ते निर्देशक भी हुंदा सी, बहुत सारी प्रॉब्लम आईयां, और जिहड़ा इन्होंने एक एग्जाम्पल दिती कि सुदेश शर्मा जी ने नाटक दे विच, सुदेश शर्मा जी दे मैं तिन्ने नाटक किते, और तिन्ने नाटक मैं खेडे हुए आ, ते उन्होंने तिन्ने नाटकां दे विच उन्होंने बदलन की कोशिश की, एंड उन्होंने हर जगह बदलिया, उन्होंने मैं बुढ़ी मैना का गीत जिन्हों आप संध्या छाया कहांगे उहदे विच भी उन्होंने बदलिया, तो मैं उन्होंने सवाल किया क्या क्यों बदलता, तो फिर उन्होंने जवाब आही सी जो तुसी हुण किया, तो जे लोहा कुट वाले भी उन्होंने इस तरह ही कहा, तो बल दे टिब्बे वेले भी, जिथों तक सवाल है कि वह कलाकार ते निर्देशक दा सी, ते कई बार जे नाटककार सामने हो गए तो शायद वह कुछ होर ही सोचेगा, वह कहेगा नहीं भाई मेरा विचार तो यही है, पर की धारीवाल साहब भी कि असी ये खुल लै सकते हैं कि असी किसी भी नाटक का एंड अपनी मर्जी के नाल बदल दईए। मेरा ख्याल है सरीन साहब जिस उचाई ते जाके ओ नील ने उस नाटक दा एंड कीता है, ते गार्गी साहब ने भी उदा ही रखिया उस ओदी अडाप्टेशन करदिया होया, ते उनु ओ अपने आप दे विच एक बहुत क्लासिक कह लो कि दर्जा बन जांदा है, और बड़ी उचाई मिलती है उस एंड दे नाल, उस शिखर नु जिते ओ शिखर है ओदी क्यों अपने बच्चे नू मारदी है, ते और जेड़ा उहदे पिछे लॉजिक है बच्चे नू मारना, किस चीज दे पिछे किहड़ा प्यार है, कोई ओ जमीना ओहदा लालच नहीं है,
ਉਹ ਸਾਰਾ ਕੁਝ ਜਿਹੜਾ ਤੇ ਉਹ ਉਸ ਤੋਂ ਬਾਅਦ ਉਹਦਾ ਪੁਲਿਸ ਨੂੰ ਪਕੜਾ ਦੇਣਾ ਚਲੇ ਜਾਣਾ ਉਹਨਾਂ ਦੋਵਾਂ ਜਣਿਆਂ ਦਾ ਪਰ ਉਹ ਜਿਹੜੀ ਤਾਕਤ ਹੈ ਉਸ ਐਂਡ ਦੀ ਮੇਰਾ ਖਿਆਲ ਹੈ ਜੇ ਬਦਲਦੇ ਆ ਤੇ ਸ਼ਾਇਦ ਉਸ ਨਾਟਕ ਦੀ ਤਾਕਤ ਖਤਮ ਹੁੰਦੀ ਹੈ ਸੋ ਹਾਂਜੀ ਸੋ ਮੈਨੂੰ ਲੱਗਦਾ ਹੁੰਦਾ ਕਿ ਉਹ ਇਹ ਜਿਹੜੇ ਕੁਝ ਕਲਾਸਿਕ ਰਚਨਾਵਾਂ ਨੇ ਇਹਨਾਂ ਨੂੰ ਤੁਸੀਂ ਬਦਲ ਨਹੀਂ ਸਕਦੇ ਤੁਸੀਂ ਬਦਲਣਾ ਚਾਹੀਦਾ ਵੀ ਨਹੀਂ ਹੈ ਓਦਾਂ ਤਾਂ ਖੈਰ ਨੋ ਡਾਊਟ ਕਿ ਥੀਏਟਰ ਦੇ ਵਿੱਚ ਤੁਸੀਂ ਕਈ ਐਕਸਪੀਰੀਅੰਸ ਕਰਦੇ ਹੋ ਤੁਸੀਂ ਚੇਂਜ ਵੀ ਕਰਦੇ ਹੋ ਸੀਨ ਵੀ ਚੇਂਜ ਕਰਦੇ ਹੋ ਕਈ ਕਈ ਲੋਕ ਹੁੰਦੇ ਉਹ ਕਹਿੰਦੇ ਨੇ ਕਿ ਅਸੀਂ ਇਹਦੇ ਵਿੱਚ ਨਾ ਇਹ ਦੋ ਚਾਰ ਸੀਨ ਨਾ ਨਵੇਂ ਲਿਖੇ ਆ ਫਲਾਣੇ ਦਾ ਨਾਟਕ ਹੈ ਅਸੀਂ ਦੋ ਚਾਰ ਸੀਨ ਨਵੇਂ ਲਿਖੇ ਤੇ ਮੈਂ ਉਹਨਾਂ ਨੂੰ ਕਹਿੰਦਾ ਨਾ ਫਿਰ ਚਾਰ ਸੀਨ ਹੋਰ ਲਿਖ ਲੈਣੇ ਸੀ ਤੇ ਆਪਣਾ ਹੀ ਬਣਾ ਲੈਣਾ ਸੀ ਨਾਟਕ ਤੂੰ ਉਹਦਾ ਕਾਹਨੂੰ ਖਰਾਬ ਕੀਤਾ ਹੀ ਨਾਟਕ ਜਿਹੜਾ ਓਰੀਜਨਲ ਹੈ ਬਹੁਤ ਸਾਰੇ ਪੁਰਾਣੇ ਕਲਾਸਿਕ ਨਾਟਕ ਹੈ ਉਹਨਾਂ ਦੀ ਪ੍ਰੈਜੈਂਟੇਸ਼ਨ ਚੰਡੀਗੜ੍ਹ ਤੋਂ ਬਾਅਦ ਸਾਰੇ ਨਾਟਕਾਂ ਦੇ ਹੁਣ ਲਿਖੇ ਜਾ ਰਹੇ ਆ ਤੇ ਗੀਤਾਂ ਨੂੰ ਜੋੜਿਆ ਜਾ ਰਿਹਾ ਜਾਂ ਅਸੀਂ ਟੈਕਨੋਲੋਜੀ ਨੂੰ ਵਰਤ ਕੇ ਵੀ ਅਸੀਂ ਮੀਡੀਆ ਨੂੰ ਵਰਤ ਕੇ ਵੀ ਉਸ ਉਹਦੇ ਵਿੱਚ ਬੈਕਗਰਾਊਂਡ ਦੇ ਵਿੱਚ ਉਹਨੂੰ ਸੀਨ ਕ੍ਰੀਏਟ ਕਰਦੇ ਹਾਂ ਇਹ ਇੱਕ ਸਮੇਂ ਦੀ ਲੋੜ ਹੈ ਕਿ ਕੀ ਉਹ ਪੁਰਾਣਾ ਨਾਟਕ ਜਿਹੜਾ ਸੀਗਾ ਉਹ ਹੁਣ ਬਦਲ ਚੁੱਕਿਆ ਨਾਟਕ ਪੁਰਾਣਾ ਹੈ ਲੇਕਿਨ ਅਸੀਂ ਨਿਰਦੇਸ਼ਕ ਦਾ ਇਹ ਕਮਾਲ ਹੈ ਕਿ ਉਸ ਨੂੰ ਜੋੜਦਾ ਕਈ ਵਾਰੀ ਉਹ ਬਹੁਤ ਹੀ ਵਧੀਆ ਨਿਖਰ ਕੇ ਆਉਂਦਾ ਤੇ ਕਈ ਵਾਰੀ ਉਹਦਾ ਬਿਲਕੁਲ ਨਾਸ ਹੋ ਜਾਂਦਾ ਮੈਂ ਪਟਿਆਲਾ ਦੇ ਵਿੱਚ ਇਡੀਪਸ ਕੀਤਾ ਕਿਸੇ ਸੱਜਣ ਨੇ ਉਹਨੇ ਟੈਕਨੋਲੋਜੀ ਦੀ ਇੰਨੀ ਵਰਤੋਂ ਕੀਤੀ ਬੈਕਗਰਾਊਂਡ ਦੇ ਉੱਤੇ ਵੱਡੇ ਵੱਡੇ ਸੈੱਟ ਲਗਾ ਦਿੱਤੇ ਔਰ ਉੱਥੇ ਸਕਰੀਨ ਦੇ ਉੱਤੇ ਨਾ ਜੀ ਪੂਰੇ ਕੁਛ ਸੀਨ ਕ੍ਰੀਏਟ ਕਰ ਦਿੱਤੇ ਕਦੇ ਜੀ ਕੁਛ ਆ ਰਿਹਾ ਕਦੇ ਜਹਾਜ਼ ਆ ਰਿਹਾ ਕਦੇ ਉਹ ਆ ਰਿਹਾ ਪਲਾਣਾ ਆ ਰਿਹਾ ਐਕਟਰ ਖਤਮ ਮੇਰਾ ਸਵਾਲ ਇਹੀ ਹੈ ਕਿ ਜਿਹੜਾ ਮੂਲ ਨਾਟਕ ਅਸੀਂ ਜਦੋਂ ਪ੍ਰੈਜੈਂਟੇਸ਼ਨ ਕਰਦੇ ਰਹੇ ਹਾਂ ਰੰਗਮੰਚ ਥੀਏਟਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਕਿਤੇ ਕਿਤੇ ਤਾਂ ਬਹੁਤ ਸਕਸੈਸਫੁਲ ਹੈ ਇੱਥੇ ਦਿਖਾ ਸਕਦੇ ਹਾਂ ਲੇਕਿਨ ਕਈ ਪੁਰਾਣੇ ਕਲਾਸਿਕ ਨਾਟਕਾਂ ਦੇ ਵਿੱਚ ਵੀ ਉਹ ਪ੍ਰਯੋਗ ਵਿੱਚ ਲਿਆਉਂਦੇ ਜਾ ਰਹੇ ਆ ਮੈਨੂੰ ਲੱਗਦਾ ਕਿ ਬੜਾ ਅਜੀਬ ਜਿਹਾ ਲੱਗਦਾ ਹੁੰਦਾ ਕਈ ਵਾਰੀ ਮੈਨੂੰ ਅਨੀਤਾ ਵੈਸੇ ਗੱਲਾਂ ਸੀ ਅਨੀਤਾ ਨਾਲ ਕਰ ਰਹੇ ਹਾਂ ਪਰ ਅਨੀਤਾ ਤੁਸੀਂ ਵੀ ਇਸ ਗੱਲ ਦਾ ਜ਼ਰੂਰ ਇਹਦੇ ਵਿੱਚ ਸ਼ਾਮਲ ਹੋਵੋ ਬਿਲਕੁਲ ਐਕਸਪੈਰੀਮੈਂਟ ਐਕਸਪੈਰੀਮੈਂਟ ਤਾਂ ਕਰਦੇ ਰਹਿਣਾ ਚਾਹੀਦਾ ਬਾਜੀ ਹੁਣ ਮੈਂ ਇੱਕ ਐਕਸਪੈਰੀਮੈਂਟ ਕਰਨ ਦਾ ਸੋਚ ਰਹੀ ਹਾਂ ਅਜੇ ਮੈਂ ਫਾਈਨਲ ਨਹੀਂ ਕੀਤਾ ਮੇਰਾ ਦਿਲ ਕਰਦਾ ਹੈ ਕਿ ਭਾਜੀ ਦੀ ਸ਼ੈਲੀ ਦੇ ਵਿੱਚ ਮੈਂ ਸ਼ੇਕਸਪੀਅਰ ਨੂੰ ਖੇਡਾਂ ਸ਼ੇਕਸਪੀਅਰ ਦੇ ਕਿਸੇ ਨਾਟਕ ਨੂੰ ਗੁਰਸ਼ਨ ਭਾਜੀ ਦੀ ਸ਼ੈਲੀ ਚ ਖੇਡਾਂ ਤੇ ਬਿਲਕੁਲ ਹੀ ਉਲਟਾ ਹੈ ਮਤਲਬ ਸੋਚਣਾ ਵੀ ਉਲਟਾ ਲੱਗ ਰਿਹਾ ਹੈ ਜਿਹਦੇ ਨਾਲ ਮੈਂ ਡਿਸਕਸ ਕਰਦੀ ਹਾਂ ਉਹ ਹੈਰਾਨ ਹੁੰਦਾ ਏਦਾਂ ਕਿੱਦਾਂ ਹੋ ਜਾਏਗਾ ਉਹ ਸ਼ੇਕਸਪੀਅਰ ਦੇ ਨਾਟਕ ਤਾਂ ਖੇਡੇ ਨਹੀਂ ਜਾ ਸਕਦੇ ਮੈਂ ਕਿਹਾ ਥੀਏਟਰ ਦੇ ਵਿੱਚ ਇਹੀ ਤਾਂ ਹੈ ਮਤਲਬ ਤੁਸੀਂ ਡਿਫਰੈਂਟ ਐਕਸਪੈਰੀਮੈਂਟ ਕੋਈ ਵੀ ਕਰ ਸਕਦੇ ਹੋ ਔਰ ਮੈਨੂੰ ਲੱਗਦਾ ਹੈ ਕਿ ਜਿੱਦਾਂ ਭਾਜੀ ਦਾ ਜਿਹੜੀ ਆਪਣੀ ਇੱਕ ਸ਼ੈਲੀ ਆ ਉਹਨਾਂ ਦੀ ਕਿ ਸਿੱਧੀ ਤੇ ਸਪਸ਼ਟ ਗੱਲ ਰੱਖਣੀ ਹੈ ਮੂਹਰੇ ਬਾਕੀ ਤਾਮ ਝਾਮ ਉਹ ਸਾਈਡ ਤੇ ਰੱਖਦੇ ਨੇ ਤੇ ਖੇਡਿਆ ਜਾ ਸਕਦਾ ਕੋਈ ਵੱਡੀ ਗੱਲ ਨਹੀਂ ਹੈ ਬਿਲਕੁਲ ਮੇਰੀ ਕੋਸ਼ਿਸ਼ ਹੈਗੀ ਕਿ ਮੈਂ ਓਥੈਲੋ ਨੂੰ ਫਿਲਹਾਲ ਸੋਚ ਰਹੀ ਹਾਂ ਦੇਖਦੇ ਹਾਂ ਡਿਸਕਸ ਕਰਦੇ ਹਾਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਸ਼ੇਕਸਪੀਅਰ ਨੂੰ ਆਪਣੇ ਸ਼ੇਕਸਪੀਅਰ ਦੇ ਵਿੱਚ ਖੇਡਾਂ ਗੁਰਸ਼ਨ ਭਾਜੀ ਦੀ ਸ਼ੈਲੀ ਦੇ ਵਿੱਚ ਬਿਲਕੁਲ ਇਹ ਥੀਏਟਰ ਦੀ ਮੈਂ ਪਹਿਲਾਂ ਗੱਲ ਕੀਤੀ ਥੀਏਟਰ ਦੀ ਇਹੀ ਤੇ ਸੰਭਾਵਨਾ ਹੈ ਥੀਏਟਰ ਵਿੱਚ ਸੰਭਾਵਨਾਵਾਂ ਬਹੁਤ ਹੈ ਕਿ ਤੁਸੀਂ ਨਿੱਤ ਨਵੇਂ ਤਜਰਬੇ ਕਰਦੇ ਹੋ ਪਰ ਜਿਹੜੀ ਗੱਲ ਸਰੀਨ ਸਾਹਿਬ ਕਹਿ ਰਹੇ ਸੀ ਨਾ ਮੈਂ ਉਸ ਗੱਲ ਨਾਲ ਸਹਿਮਤ ਹਾਂ ਕਿ ਦੇਖੋ ਤੁਸੀਂ ਵੱਡੇ ਸੈੱਟ ਵੀ ਲਗਾਓ ਜਾਂ ਸਕਰੀਨ ਇਹ ਕੋਈ ਬੁਰੀ ਗੱਲ ਨਹੀਂ ਹੈ ਪਰ ਇਹ ਐਕਟਰ ਨੂੰ ਹੈਲਪ ਕਰਨੇ ਚਾਹੀਦੇ ਆ ਇਹ ਐਕਟਰ ਨੂੰ ਹੈਲਪ ਕਰਨ ਲਈ ਹੋਣੇ ਚਾਹੀਦੇ ਆ ਉਸ ਨਾਟਕ ਦੀ ਜਿਹੜੀ ਫੀਲ ਹੈ ਨਾਟਕ ਦਾ ਜਿਹੜਾ ਸਾਰ ਹੈ ਉਸ ਨੂੰ ਉਭਾਰਨ ਵਿੱਚ ਮਦਦ ਕਰਨੀ ਚਾਹੀਦੀ ਹੈ ਉਸ ਨੂੰ ਖਤਮ ਨਹੀਂ ਕਰਨੇ ਚਾਹੀਦੇ ਇਹ ਮੇਰਾ ਖਿਆਲ ਨਿਰਦੇਸ਼ਕ ਨੂੰ ਔਰ ਪੂਰੀ ਟੀਮ ਨੂੰ ਇਹਦਾ ਧਿਆਨ ਰੱਖਣਾ ਚਾਹੀਦਾ ਮੇਰਾ ਖਿਆਲ ਹੁਣ ਟਾਈਮ ਸਾਡਾ ਹੋ ਗਿਆ ਵਾ ਪਰ ਬਹੁਤ ਸੋਹਣੀਆਂ ਸੀ ਅਨੀਤਾ ਦਿਲ ਨਹੀਂ ਕਰ ਰਿਹਾ ਵੀ ਅਸੀਂ ਗੱਲਾਂ ਖਤਮ ਕਰੀਏ ਜਾਣ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਨੀ ਹੈ ਜੀ ਜੀ ਕਿੰਗਰਾ ਸਾਹਿਬ ਦੇਖੋ ਬੜੇ ਧਨੰਦਰ ਬੈਠੇ ਨੇ ਸਰੀਨ ਸਾਹਿਬ ਨੇ ਦਵਿੰਦਰ ਜੀ ਨੇ ਅਨੀਤਾ ਜੀ ਨੇ ਤੇ ਤੁਸੀਂ ਤਾਂ ਹੈ ਹੀ ਜਦੋਂ ਅਨੀਤਾ ਜੀ ਗੱਲ ਕਰ ਰਹੇ ਸੀ ਨਾ ਤੇ ਇਹਨਾਂ ਨੇ ਇੱਕ ਗੱਲ ਕੀਤੀ ਵਿੱਚ ਕਿ ਪੇਰੈਂਟਸ ਜਿਹੜੇ ਨੇ ਉਹ ਲੜਕੀਆਂ ਨੂੰ ਆਉਣ ਨਹੀਂ ਦਿੰਦੇ ਥੀਏਟਰ ਦੇ ਵਿੱਚ ਉਹ ਇਸ ਨੂੰ ਹਾਲੇ ਵੀ ਬੁਰਾ ਸਮਝਦੇ ਨੇ ਤੇ ਇਹ ਬੜੀ ਚਿੰਤਾ ਦਾ ਵਿਸ਼ਾ ਹੈ ਦੇਖੋ ਅਸੀਂ ਸਾਰੇ ਜਦੋਂ ਗੱਲਾਂ ਕਰਦੇ ਹਾਂ ਤਾਂ ਬਹੁਤ ਸਿਰੇ ਦੀਆਂ ਗੱਲਾਂ ਕਰਦੇ ਹਾਂ ਇਸ ਕਿਸਮ ਦੀ ਗੱਲ ਹੁੰਦੀ ਹੈ ਨਾ ਜਦੋਂ ਇਹਨਾਂ ਨੇ ਗੱਲ ਕੀਤੀ ਤਾਂ ਸੱਚ ਜਾਣਿਓ ਮੈਨੂੰ ਉਦੋਂ ਦੀ ਇੱਕ ਚੀਜ਼ ਉੱਠ ਰਹੀ ਹੈ ਮੇਰੇ ਅੰਦਰ ਕਿ ਅਸੀਂ ਆਪਣੇ ਨਾਟਕ ਨੂੰ ਆਪਣੇ ਰੰਗ ਮੰਚ ਨੂੰ ਉਸ ਲੈਵਲ ਤੇ ਨਹੀਂ ਲਿਜਾ ਸਕੇ ਕਿ ਹਾਲੇ
ਜਿਹੜੇ ਸਾਡੇ ਦਰਸ਼ਕ ਨੇ ਉਹ ਸਾਨੂੰ ਸਤਿਕਾਰ ਦੀ ਨਿਗਾਹ ਨਾਲ ਦੇਖਣ। ਸੋ ਕਾਇੰਡਲੀ ਇਸ ਵਿਸ਼ੇ ਦੇ ਉੱਤੇ ਜ਼ਰੂਰ ਕਿਤੇ ਗੱਲਬਾਤ ਕਰੋ। ਹਾਲਾਂਕਿ ਇਹ ਬੜੀ ਸੋਚਣ ਵਾਲੀ ਗੱਲ ਹੈਗੀ ਕਿ ਅਸੀਂ ਸਾਡੇ ਚ ਕਿੱਥੇ ਕਮੀ ਹੈਗੀ ਕਿ ਉਹ ਲੋਕ ਜਿਹੜੇ ਨੇ ਉਹ ਸਾਡੇ ਤੇ ਉਂਗਲੀ ਉਠਾਉਂਦੇ ਹੈਗੇ। ਜੀ ਬਿਲਕੁਲ ਕਿੰਨਰ ਸਾਹਿਬ, ਤਾਂ ਆਪਾਂ ਇਸ ਵਿਸ਼ੇ ਤੇ ਵੀ ਗੱਲ ਕਰਾਂਗੇ। ਇਹ ਬਹੁਤ ਥਾਵਾਂ ਤੇ ਡਿਫਰੈਂਟ ਤਰ੍ਹਾਂ ਦੇ ਐਕਸਪੀਰੀਅੰਸ ਨੇ ਕੁੜੀਆਂ ਦੇ ਮਾਮਲੇ ਚ, ਥੀਏਟਰ ਦੇ ਵਿੱਚ। ਅਗਰ ਜੇ ਅਨੀਤਾ ਦੀ ਹੀ ਸਿੱਧੀ ਗੱਲ ਕਰੀਏ ਤਾਂ ਅਨੀਤਾ ਨੂੰ ਤੇ ਖੁਦ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਸੀ ਕਿ ਹਾਂ ਕਰ ਤੂੰ, ਕੋਈ ਦਿੱਕਤ ਨਹੀਂ ਹੈ। ਸੋ ਮੇਰਾ ਖਿਆਲ ਹੈ ਬਹੁਤ ਸਾਰੇ ਪੇਰੈਂਟਸ ਦੇ ਉੱਤੇ ਵੀ, ਮੇਰੇ ਕੋਲ ਬਹੁਤ ਸਾਰੇ ਪੇਰੈਂਟਸ ਆਉਂਦੇ ਆ ਜਿਹੜੇ ਖੁਦ ਛੱਡ ਕੇ ਜਾਂਦੇ ਆ ਕਿ ਸਾਡੀ ਬੇਟੀ ਨੂੰ ਤੁਸੀਂ ਆਪਣੇ ਨਾਟਕ ਦੇ ਵਿੱਚ ਪਾਰਟਿਸਿਪੇਟ ਕਰਵਾਓ, ਉਹ ਸਾਡੇ ਨਾਟਕ ਦੇਖਣ ਤੋਂ ਬਾਅਦ ਹੀ ਆਉਂਦੇ ਆ। ਸੋ ਇਟ ਡਿਪੈਂਡਸ। ਤੁਸੀਂ ਜਿਹੜੀ ਕਿੰਗਰਾ ਜੀ ਗੱਲ ਕਹੀ ਹੈ, ਬਹੁਤ ਸੋਹਣੀ ਗੱਲ ਕਹੀ ਹੈ ਕਿ ਅਸੀਂ ਆਪਣੇ ਨਾਟਕ ਨੂੰ ਲੋਕਾਂ ਤੱਕ ਸਾਹਮਣੇ ਪੇਸ਼ ਕਿੱਦਾਂ ਕਰਨਾ ਹੈ ਕਿ ਸਾਡੇ ਥੀਏਟਰ ਦੀ ਇੱਜ਼ਤ ਬਣੇ ਤੇ ਲੋਕੀ ਆਪਣੇ ਧੀਆਂ ਪੁੱਤਾਂ ਨੂੰ ਇੱਜ਼ਤ ਦੇ ਨਾਲ ਸਾਡੇ ਕੋਲ ਲੈ ਕੇ ਆਉਣ ਥੀਏਟਰ ਦੇ ਵਿੱਚ। ਉਹ ਕਹਿ ਰਹੇ ਹਾਂ ਇਹ ਥੀਏਟਰ ਕਰ ਦਿੰਦੇ। ਆਪਾਂ ਜਦੋਂ ਪੜ੍ਹ ਰਹੇ ਸੀ ਨਾ, ਆਪਾਂ ਜਦੋਂ ਪੜ੍ਹ ਰਹੇ ਸੀ ਤਾਂ ਉਦੋਂ ਵੀ ਸਾਨੂੰ ਮਤਲਬ ਡਰਾਮੇ ਵਾਲੇ ਕਹਿ ਕੇ ਬੁਲਾਇਆ ਜਾਂਦਾ ਸੀ। ਉਹ ਚੀਜ਼ ਜਿਹੜੀ ਹੈ ਨਾ, ਉਸ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਫਰਕ ਜ਼ਰੂਰ ਲੈ ਕੇ ਆਈਏ ਤਾਂ ਜੋ ਭਵਿੱਖ ਦੇ ਵਿੱਚ ਸਾਨੂੰ ਇਸ ਕਿਸਮ ਦੀਆਂ ਗੱਲਾਂ ਸੁਣਨੀਆਂ ਨਾ ਪੈਣ। ਕਿੰਗਰਾ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਜੇ ਮੈਂ ਆਪਣੇ ਟਾਈਮ ਤੋਂ ਅੱਜ ਤੱਕ ਦੀ ਗੱਲ ਕਰਾਂ ਤਾਂ ਬਹੁਤ ਫਰਕ ਹੈ। ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਦੇ ਡੇਟ ਦੇ ਵਿੱਚ ਦੇਖਾਂ ਤਾਂ ਬਹੁਤ ਫਰਕ ਹੈ, ਪਰ ਇਹਨੂੰ ਅਜੇ ਸਦੀਆਂ ਲੱਗਣਗੀਆਂ। ਅਜੇ ਸਾਡੀਆਂ ਕੋਸ਼ਿਸ਼ਾਂ ਜਾਰੀ ਰਹਿਣਗੀਆਂ ਤਾਂ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹੋ ਜਿਹਾ ਮੌਕਾ ਦੇ ਸਕੀਏ। ਤੇ ਇਹੋ ਜਿਹੀ ਗੱਲ ਨਹੀਂ ਹੈ ਕਿ ਪੇਰੈਂਟਸ ਮਿਲਦੇ ਨਹੀਂ ਹੈ, ਪੇਰੈਂਟਸ ਕਈ ਛੱਡ ਕੇ ਵੀ ਜਾਂਦੇ ਨੇ ਆਪ। ਮੈਨੂੰ ਯਾਦ ਹੈ ਇੱਕ ਬੱਚੀ ਨੇ ਕਿ ਜਦੋਂ ਕਾਲਜ ਦੇ ਵਿੱਚ ਇੱਕ ਪਲੇ ਤਿਆਰ ਕਰਵਾਇਆ, ਭਾਜੀ ਬਹੁਤ ਛੋਟਾ ਜਿਹਾ ਰੋਲ ਉਸ ਕੁੜੀ ਨੇ ਕੀਤਾ ਸੀਗਾ ਕੰਮ, ਤੇ ਉਹਦੇ ਫਾਦਰ ਪੁਲਿਸ ਦੇ ਵਿੱਚ ਸੀਗੇ। ਉਹ ਕਹਿੰਦੇ ਏਦਾਂ ਕਿੱਦਾਂ ਹੋ ਜਾਏਗਾ ਕਿ ਮੈਂ ਆਪਣੀ ਕੁੜੀ ਨੂੰ ਤੁਹਾਡੇ ਨਾਲ ਭੇਜ ਦਿਆਂ। ਮੈਂ ਕਿਹਾ ਜੀ, ਉਦੋਂ ਸੀਰੀਅਲ ਚੱਲ ਰਿਹਾ ਸੀ ਮੇਰਾ ਅੱਖੀਆਂ ਤੋਂ ਦੂਰ ਜਾਈ ਨਾ, ਮੈਂ ਉਹਦਾ ਆਡੀਸ਼ਨ ਦਵਾਇਆ ਔਰ ਉਹ ਕੁੜੀ ਫਾਈਨਲ ਹੋ ਗਈ। ਤੇ ਉਹਨਾਂ ਨੇ ਕਿਹਾ ਕਿ ਨਹੀਂ ਜੀ ਏਦਾਂ ਕੰਟੀਨਿਊ ਨਹੀਂ, ਕਿਸ ਤਰ੍ਹਾਂ ਕਰੇਗੀ ਇਹ ਵੋ। ਤੇ ਫਿਰ ਜਦੋਂ ਮੇਰੇ ਨਾਲ ਮੈਂ ਉਹਨਾਂ ਨਾਲ ਮੀਟਿੰਗ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਖੁਦ ਕਿਹਾ ਚਲੋ ਤੁਹਾਡੀ ਬੇਟੀ ਦਾ ਰੋਲ ਹੀ ਹੈ, ਕੋਈ ਗੱਲ ਨਹੀਂ ਕਰ ਲਓ। ਤੇ ਅੱਜ ਉਹ ਕੁੜੀ ਬੰਬੇ ਦੇ ਵਿੱਚ ਕਈ ਸੀਰੀਅਲਸ ਕਰ ਰਹੀ ਹੈ ਹਿੰਦੀ ਦੇ, ਕੰਟੀਨਿਊ ਕੰਮ ਕਰ ਰਹੀ ਹੈ। ਇੱਕ ਵਾਰੀ ਥੋੜੀ ਜਿਹੀ ਇੱਕ ਰਿਸਪੋਂਸੀਬਿਲਿਟੀ ਜਿਹੜੀ ਪੇਰੈਂਟਸ ਨੂੰ ਇਹ ਹੁੰਦੀ ਹੈ ਨਾ ਕਿ ਜੇ ਕੁੜੀ ਸਾਡੀ ਬਾਹਰ ਜਾਏਗੀ ਤਾਂ ਪਤਾ ਨੀ ਕੀ ਹੋ ਜਾਏਗਾ, ਜਿਹੜਾ ਉਹ ਡਰ ਹੈ ਉਹ ਸਿਰਫ ਥੀਏਟਰ ਵਾਸਤੇ ਨਹੀਂ, ਉਹ ਡਰ ਹਰ ਫੀਲਡ ਵਾਸਤੇ ਹੈ। ਸੋਚ ਬਦਲਣ ਲਈ ਅਜੇ ਮੈਨੂੰ ਲੱਗਦਾ ਹੈ ਕਿ ਸਦੀਆਂ ਲੱਗਣਗੀਆਂ, ਪਰ ਬਦਲੇਗੀ ਜ਼ਰੂਰ, ਇਹਨਾਂ ਜ਼ਰੂਰ ਵਿਸ਼ਵਾਸ ਹੈ। ਬਿਲਕੁਲ। ਔਰ ਅਨੀਤਾ, ਮੈਂ ਸਮਝਦਾ ਤੁਸੀਂ ਕੁੜੀਆਂ ਲੱਗੀਆਂ ਹੋਈਆਂ ਹੋ ਇਸ ਕੰਮ ਦੇ ਵਿੱਚ ਔਰ ਬਹੁਤ ਸੋਹਣਾ ਕੰਮ ਕਰ ਰਹੇ ਹੋ ਸਾਰੇ। ਸੋ ਬਹੁਤ ਸ਼ੁਕਰੀਆ ਅਨੀਤਾ, ਬਹੁਤ ਸ਼ੁਕਰੀਆ ਦੋਸਤਾਂ ਦਾ, ਤੁਹਾਡਾ ਸਾਰਿਆਂ ਦਾ। ਥੈਂਕ ਯੂ ਬਾਜੀ। ਮੈਂ ਇੱਕ ਗੱਲ ਕਹਿ ਸਕਦੀ ਹਾਂ? ਹਾਂ, ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਸਾਰੇ ਦੋਸਤ ਮਿੱਤਰ ਜਿੰਨੇ ਵੀ ਜੁੜੇ ਹੋਏ ਨੇ ਕਿ ਕਿਸ ਕਦੀ ਵੀ ਮੌਕਾ ਮਿਲੇ ਤਾਂ ਅਸੀਂ ਇੱਥੇ ਜਿਹੜੀ ਗੈਲਰੀ ਬਣਾਈ ਹੋਈ ਹੈ ਗੁਰਸ਼ਨ ਭਾਜੀ ਦੀ, ਉਹ ਜ਼ਰੂਰ ਵਿਜ਼ਿਟ ਕਰਕੇ ਜਾਣਾ। ਭਾਜੀ ਦੀ ਗੈਲਰੀ ਗੁਰਸ਼ਨ ਸਿੰਘ ਮੈਮੋਰੀਅਲ ਉਹਨਾਂ ਦੇ ਆਪਣੇ ਘਰ ਦੇ ਵਿੱਚ ਹੈ, 1245-43B ਦੇ ਵਿੱਚ। ਸੋ ਕਦੀ ਵੀ ਮੌਕਾ ਮਿਲੇ ਚੰਡੀਗੜ੍ਹ ਆਉਣ ਦਾ ਤਾਂ ਪਲੀਜ਼ ਜ਼ਰੂਰ ਵਿਜ਼ਿਟ ਕਰਨਾ ਔਰ ਭਾਜੀ ਨੂੰ ਮਿਲ ਕੇ ਜਾਣਾ। ਔਰ ਦੋਸਤੋ, ਕੱਲ ਅਸੀਂ ਮਿਲਾਂਗੇ। ਅਸੀਂ ਹੁਣ ਥੋੜਾ ਜਿਹਾ ਕੱਲ ਅਸੀਂ ਇੰਡੀਆ ਤੋਂ ਬਾਹਰ ਜਾਵਾਂਗੇ, ਟੋਰਾਂਟੋ। ਸਾਡੇ ਦੋਸਤ ਨੇ ਹੀਰਾ ਸਿੰਘ ਰੰਧਾਵਾ ਉੱਥੇ ਥੀਏਟਰ ਕਰਦੇ ਨੇ, ਉਹ ਇੱਧਰੋਂ ਹੀ ਗਏ ਸੀਗੇ ਔਰ ਮੈਂ ਲਗਭਗ 20-25 ਸਾਲ ਪਹਿਲੇ ਚਲੇ ਗਏ ਸੀਗੇ ਔਰ ਉਹਨਾਂ ਨੇ ਉੱਥੇ ਆਪਣਾ ਥੀਏਟਰ ਗਰੁੱਪ ਬਣਾਇਆ, ਉਹਨਾਂ ਦਾ ਪਰਿਵਾਰ ਉੱਥੇ ਹੈ ਤੇ ਉਹ ਉੱਥੇ ਕੰਮ ਕਰਦੇ ਪਏ ਨੇ। ਸੋ ਆਪਾਂ ਕੱਲ ਉਹਨਾਂ ਨਾਲ, ਹੀਰਾ ਸਿੰਘ ਰੰਧਾਵਾ ਨਾਲ ਕੱਲ ਗੱਲਾਂ ਕਰਾਂਗੇ ਸ਼ਾਮ ਨੂੰ 5-6 ਵਜੇ। ਪਰਸੋਂ ਵੀ ਸਾਡੇ ਇੱਕ ਦੋਸਤ ਉਹ ਵੈਨਕੂਵਰ ਦੇ ਵਿੱਚ ਨੇ, ਕੈਨੇਡਾ ਚ, ਜਸਕਰਨ, ਡਾਕਟਰ ਜਸਕਰਨ, ਉਹ ਵੀ ਇੱਧਰੋਂ ਗਏ ਨੇ। ਉਹਨਾਂ ਨੇ ਵੀ ਸਾਡੇ ਨਾਲ ਵੀ ਕੰਮ ਕੀਤਾ, ਮੇਰੇ ਨਾਲ ਵੀ, ਡਾਕਟਰ ਆਤਮਜੀਤ ਹੋਰਾਂ ਨਾਲ ਵੀ। ਉਹ ਇੱਥੇ ਪੜ੍ਹਾਉਂਦੇ ਵੀ ਰਹੇ ਡਾਕਟਰ ਆਤਮਜੀਤ ਹੋਰਾਂ ਦੇ ਪ੍ਰਿੰਸੀਪਲਸ਼ਿਪ ਦੇ ਅੰਡਰ ਉਹ, ਤੇ ਫਿਰ ਉਹ ਜਾ ਕੇ ਕੈਨੇਡਾ ਦੇ ਵਿੱਚ ਉਹਨਾਂ ਦਾ ਟੀਵੀ, ਰੇਡੀਓ ਤੇ ਥੀਏਟਰ, ਔਰ ਬਹੁਤ ਸਮਝਦਾਰ ਉਹ ਮੁੰਡਾ ਹੈ। ਤੇ ਆਪਾਂ ਉਹਨਾਂ ਨਾਲ ਵੀ ਗੱਲਾਂ ਕਰਾਂਗੇ। ਸੋ ਕੱਲ ਤੇ ਪਰਸੋਂ ਦੋ ਦਿਨ ਸਾਡਾ ਜਿਹੜਾ ਕੈਨੇਡੀਅਨ ਪੰਜਾਬੀ ਰੰਗਮੰਚ ਦੇ ਨਾਲ ਜਿਹੜਾ, ਆਪਾਂ ਉੱਥੋਂ ਬਾਰੇ ਜਾਣਕਾਰੀ ਵੀ ਹਾਸਲ ਕਰਾਂਗੇ, ਉਹਨਾਂ ਨਾਲ ਗੱਲਾਂ ਵੀ ਕਰਾਂਗੇ। ਬਹੁਤ ਸ਼ੁਕਰੀਆ ਦੋਸਤੋ।
थैंक यू पाजी, थैंक यू सो मच।